ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਮੈਂ ਮੂਰਖ ਕੀ ਕੇਤਕ ਬਾਤ ਹੈ ਕੋਟ ਪਰਾਧੀ ਤਰਿਆ ਰੇ ਗੁਰ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਭਾਸ ਨਾ ਪਰਿਆ ਰੇ ਜਿਨ੍ਹਾਂ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ ਧਨ ਸੇਈ ਨਾਨਕਾ ਪੂਰਨ ਸੋਈ ਸੰਤ ਸੱਜਣ ਸੱਚਾ ਪਾਤਸ਼ਾਹ ਸਿਰਸਾਹਾਂ ਦਾ ਸਾਹ ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾ ਅਬਿਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ ਗੁਣ ਨਿਧਾਨ ਭਗਤਨ ਕੋ ਬਰਤਨ ਬਿਰਲਾ ਪਾਵੈ ਕੋਈ ਅਬਿਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ ਪਰਮ ਸਨਮਾਨ ਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸਰਬੱਤ ਸੰਗਤਾਂ ਬਹੁਤ ਬਹੁਤ ਵੱਡਿਆਂ ਭਾਗਾਂ ਵਾਲੇ ਹੋ ਜਿਨ੍ਹਾਂ ਨੂੰ ਗਰੀਬ ਨਿਵਾਜ ਦਸਾਂ ਪਾਤਸ਼ਾਹੀਆਂ ਦੇ ਪਾਵਨ ਪ੍ਰਤੱਖ ਸਰੂਪ ਤਖ਼ਤ ਚਵਰ ਛਤਰ ਦੇ ਮਾਲਕ ਸਤਿਗੁਰੂ ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਜੁੜ ਕਰਕੇ ਮੇਰੇ ਮੀਰੀ ਪੀਰੀ ਦੇ ਮਾਲਕ ਮਹਾਨ ਪਰਉਪਕਾਰੀ ਸਤਿਗੁਰੂ ਦਲ ਭੰਜਨ ਗੁਰਸੂਰਮਾ ਵੜ ਜੋਧਾ ਬਹੁ ਪਰਉਪਕਾਰੀ ਐਸੇ ਮਹਾਨ ਸਤਿਗੁਰੂ ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨ ਛੋਹ ਅਸਥਾਨ 'ਤੇ ਜੁੜ ਕਰਕੇ ਪਿਛਲੇ ਦਿਨਾਂ ਤੋਂ ਗਰੀਬ ਨਿਵਾਜ ਸਤਿਗੁਰੂ ਜਗਤ ਦੇ ਉਧਾਰ ਕਰਤਾ ਸਤਿਗੁਰੂ ਜਗਤ ਗੁਰੂ ਬਾਬਾ ਜੀ ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ 550 ਸਾਲਾ ਪਾਵਨ ਪਵਿੱਤਰ ਅਵਤਾਰ ਗੁਰਪੁਰਬ ਨੂੰ ਸਮਰਪਿਤ
ਇਸੇ ਤਰ੍ਹਾਂ ਦਮਦਮੀ ਟਕਸਾਲ ਦੇ ਚੌਦਵੇਂ ਮੁਖੀ ਕਥਨੀ ਕਰਨੀ ਦੇ ਪੂਰੇ ਸੂਰੇ ਸੂਰਬੀਰ ਮਹਾਂਬਲੀ ਯੋਧੇ ਅਮਰ ਸ਼ਹੀਦ ਮਹਾਂਪੁਰਖ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਮਿੱਠੀ ਅਤੇ ਪਿਆਰੀ ਯਾਦ ਨੂੰ ਸਮਰਪਿਤ ਇਹਨਾਂ ਸਮਾਗਮਾਂ ਵਿੱਚ ਆਪਾਂ ਹਾਜ਼ਰੀਆਂ ਭਰ ਰਹੇ ਹਾਂ। ਕੱਲ੍ਹ ਦੇ ਦੀਵਾਨਾਂ ਵਿੱਚ ਸਿੱਖ ਪੰਥ ਦੇ ਬਹੁਤ ਹੀ ਪ੍ਰਸਿੱਧ ਵਿਦਵਾਨ ਸਨਮਾਨਯੋਗ ਸੰਤ ਬਾਬਾ ਬੰਤਾ ਸਿੰਘ ਜੀ ਮੁੰਡੇ ਪਿੰਡ ਵਾਲੇ, ਅੰਸ਼ ਬੰਸ਼ ਬਹਾਦਰ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਵਿਧੀ ਚੰਦ ਸਾਹਿਬ ਜੀ, ਉਹ ਆਪ ਜੀ ਨੂੰ ਬਹੁਤ ਸੁੰਦਰ ਗੁਰਮਤਿ ਦੀਆਂ ਵਿਚਾਰਾਂ ਸਰਵਣ ਕਰਵਾ ਕੇ ਗਏ। ਉਹਨਾਂ ਦੇ ਪਾਸ ਭਾਵੇਂ ਸਮਾਂ ਬੜਾ ਸੰਕੋਚਮਾ ਹੈ, ਸਤਿਗੁਰੂ ਜੀ ਦੀ ਕਿਰਪਾ ਹੈ, ਸੰਗਤ ਦੀ ਬੜੀ ਭਾਰੀ ਅਸੀਸ ਹੈ ਕਿ ਉਹਨਾਂ ਨੂੰ ਸੰਗਤਾਂ ਬਹੁਤ ਸਨਮਾਨ ਬਖਸ਼ਿਸ਼ ਕਰਦੀਆਂ ਹਨ। ਪਰ ਸਾਰੇ ਨਗਰ ਦੀ ਸੰਗਤ ਦੀ ਬੇਨਤੀ ਹੁਕਮ ਰੂਪ ਦੇ ਵਿੱਚ ਮੰਨ ਕਰਕੇ ਉਹਨਾਂ ਨੇ ਕੱਲ੍ਹ ਦਾ ਸਮਾਂ ਆਪਾਂ ਨੂੰ ਦਿੱਤਾ ਸੀ ਔਰ ਅੱਜ ਦਾ ਵੀ ਸਮਾਗਮ ਹੈ, ਜਿਸ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਜਥੇ ਬਹੁਤ ਹੀ ਸਨਮਾਨਯੋਗ ਭਾਈ ਸਾਹਿਬ ਭਾਈ ਕੁਲਦੀਪ ਸਿੰਘ ਜੀ ਦੇ ਜਥੇ ਤੋਂ ਆਪ ਜੀ ਨੇ ਪਾਵਨ ਪਵਿੱਤਰ ਗੁਰਬਾਣੀ ਦਾ ਰਸ ਭਿੰਨਾ ਕੀਰਤਨ ਸਰਵਣ ਕੀਤਾ ਹੈ। ਸਤ ਸੰਗਤ ਜੀ, ਸੰਸਾਰ ਵਿੱਚ ਵਿਰਲੇ ਨਗਰ ਹਨ ਜਿਨ੍ਹਾਂ ਨਗਰਾਂ ਦੇ ਵਿੱਚ ਸਤਿਗੁਰੂ ਜੀ ਦੇ ਪਾਵਨ ਚਰਨ ਪਏ ਹੈ। ਇਹ ਨਗਰ ਭਾਗਾਂ ਵਾਲਾ ਹੈ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਉਹ ਧਰਤੀ ਸੋਭਨੀਕ ਔਰ ਪੂਜਨੀਕ ਹੋ ਜਾਂਦੀ ਹੈ। ਜਿਸ ਧਰਤੀ 'ਤੇ ਮੇਰੇ ਸਤਿਗੁਰੂ ਜੀ ਪਾਵਨ ਪਵਿੱਤਰ ਚਰਨ ਪਾ ਕੇ ਗਏ ਹਨ, ਪੂਜਨ ਯੋਗ ਇਸ ਲਈ ਹੈ, ਯੁਗਾਂ ਯੁਗਾਂ ਤੱਕ ਸੰਸਾਰ ਦੇ ਇਹਨਾਂ ਜੀਵਾਂ ਨੇ ਇਸ ਧਰਤੀ 'ਤੇ ਆਪਣੇ ਮਸਤਕ ਨੂੰ ਸਤਿਗੁਰਾਂ ਦੀ ਪਾਵਨ ਪਵਿੱਤਰ ਚਰਨ ਛੋਹ ਵਿੱਚ ਆਪਣਾ ਮਸਤਕ ਲਾ ਕੇ ਵੱਡਿਆਂ ਭਾਗਾਂ ਵਾਲਾ ਬਣਨਾ ਹੈ। ਔਰ ਸਾਧ ਸੰਗਤ ਜੀ, ਜੋ ਵੀ ਮਾਈ ਭਾਈ ਸਤਿਗੁਰਾਂ ਦੇ ਪਾਵਨ ਇਤਿਹਾਸਕ ਅਸਥਾਨਾਂ 'ਤੇ ਆ ਕੇ ਹਾਜ਼ਰੀ ਭਰਦਾ ਹੈ, ਸਤਸੰਗਤ ਕਰਦਾ ਹੈ, ਜੋ ਵੀ ਦਾਤ ਮੰਗਦਾ ਸਤਿਗੁਰੂ ਦੇ ਦਰ ਤੋਂ, ਉਹਨਾਂ ਨੂੰ ਉਹ ਦਾਤਾਂ ਜੀਵਨ ਵਿੱਚ ਪ੍ਰਾਪਤ ਹੁੰਦੀਆਂ ਹਨ। ਇੱਕ ਤਾਂ ਮਨ ਦੀ ਇੱਛਾ, ਮਨ ਦੀਆਂ ਕਾਮਨਾਵਾਂ ਪੂਰੀਆਂ ਹੁੰਦੀਆਂ ਹਨ, ਦੂਸਰਾ ਸੰਗਤ ਜੀ ਸਤਿਗੁਰਾਂ ਦੇ ਇਤਿਹਾਸਕ ਅਸਥਾਨਾਂ ਦੇ ਦਰਸ਼ਨ ਕਰਨ ਨਾਲ ਜੀਵਨ ਸਫਲ ਹੋ ਜਾਂਦਾ, ਧੰਨਤਾ ਦੇ ਯੋਗ ਬਣ ਜਾਂਦਾ, ਕਰੋੜਾਂ ਜਨਮਾਂ ਦੇ ਪਾਪ ਜਿਹੜੇ ਹੈ ਉਹ ਹਮੇਸ਼ਾ ਲਈ ਦੂਰ ਹੋ ਜਾਂਦੇ ਹਨ। ਐਡਾ ਵੱਡਾ ਫਲ ਹੈ। ਇਸ ਕਰਕੇ ਲੋਕ ਪ੍ਰਲੋਕ ਦੀਆਂ ਬਖਸ਼ਿਸ਼ਾਂ ਗੁਰੂ ਕੇ ਇਤਿਹਾਸਕ ਅਸਥਾਨਾਂ ਤੋਂ ਵੀ ਪ੍ਰਾਪਤ ਹੁੰਦੀਆਂ ਹਨ। ਸੋ ਇਹ ਭਾਗਾਂ ਵਾਲਾ ਨਗਰ ਹੈ, ਜਿਸ ਨਗਰ ਵਿੱਚ ਮੇਰੇ ਸਤਿਗੁਰੂ ਜੀ ਨੇ ਚਰਨ ਪਾਏ। ਸਾਧ ਸੰਗਤ ਜੀ, ਧੰਨ ਸਤਿਗੁਰੂ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਦਿੱਤ ਦੁਆਰਾ ਉਬਰੈ ਤਿੱਤ ਲਹੋ ਉਬਾਰ।
ਇਸ ਮਾਤ ਲੋਕ 'ਤੇ ਅੱਜ ਤੋਂ 550 ਸਾਲ ਪਹਿਲਾਂ ਅਵਤਾਰ ਧਾਰਨ ਕੀਤਾ ਔਰ ਇਸ ਧਰਤੀ ਦੇ ਉੱਤੇ ਮੇਰੇ ਸਤਿਗੁਰੂ ਜੀ ਨੇ ਸਿੱਖ ਪੰਥ ਦੀ ਬੁਨਿਆਦ ਰੱਖੀ। ਸਿੱਖ ਪੰਥ ਦਾ ਆਪ ਜੀ ਨੇ ਇਸ ਧਰਤੀ 'ਤੇ ਆਗਾਜ਼ ਕੀਤਾ, ਸਿੱਖ ਪੰਥ ਦੀ ਸਿਰਜਣਾ ਕੀਤੀ ਔਰ ਸੰਸਾਰ ਦੇ ਹਰ ਕੋਨੇ ਵਿੱਚ ਮੇਰੇ ਸਤਿਗੁਰੂ ਜੀ ਨੇ ਜਾ ਕੇ ਇਹ ਸੰਸਾਰ ਦੀ ਲੁਕਾਈ ਨੂੰ ਦਰਸ਼ਨ ਦਿੱਤੇ, ਪਰਮ ਪਵਿੱਤਰ ਉਪਦੇਸ਼ ਬਖਸ਼ਿਸ਼ ਕੀਤੇ, ਦੁਖੀ ਲੋਕਾਂ ਦੇ ਦੁੱਖ ਦੂਰ ਕੀਤੇ, ਕਾਮਨਾ ਵਾਲਿਆਂ ਦੇ ਮਨ ਦੀਆਂ ਕਾਮਨਾਵਾਂ ਪੂਰਨ ਕੀਤੀਆਂ। ਜਿਹੜੇ ਲੋਕ ਆਪਣਾ ਜੀਵਨ ਸਫਲਾ ਕਰਨਾ ਚਾਹੁੰਦੇ ਸਨ ਉਹਨਾਂ ਨੂੰ ਸਤਿਗੁਰਾਂ ਨੇ ਬ੍ਰਹਮ ਗਿਆਨ ਦੀਆਂ ਦਾਤਾਂ ਬਖਸ਼ਿਸ਼ ਕਰਕੇ ਤਾਰਿਆ। ਕਿੱਡਾ ਵੱਡਾ ਮਹਾਨ ਪਰਉਪਕਾਰ ਹੈ ਇਸੇ ਸਤਿਗੁਰੂ ਜੀ ਦਾ, ਸਰੀਰ ਕਰਕੇ 70 ਕੁ ਸਾਲ ਦੀ ਅਵਸਥਾ ਹੈ, ਕਿਉਂਕਿ ਅਵਤਾਰ ਧਾਰਨ ਤੋਂ ਲੈ ਕੇ ਜੋਤੀ ਜੋਤ ਸਮਾਉਣ ਤੱਕ 70 ਕੁ ਸਾਲ ਦੀ ਅਵਸਥਾ ਤਕਰੀਬਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਣਦੀ ਹੈ। ਪਰ ਸਤ ਸੰਗਤ ਜੀ, ਪਰਉਪਕਾਰ ਬਖਸ਼ਿਸ਼ਾਂ ਇਸ ਲੋਕਾਈ ਨੂੰ ਤਾਰਨਾ, ਇਹ ਵੱਡੇ ਤੋਂ ਵੱਡੇ ਅਵਤਾਰਾਂ ਦੇ, ਪੀਰ ਪੈਗੰਬਰਾਂ ਦੇ, ਰਿਸ਼ੀਆਂ ਮੁਨੀਆਂ ਦੇ ਕਿਸੇ ਦੇ ਵੀ ਹਿੱਸੇ ਨਹੀਂ ਆਇਆ। ਜਦੋਂ ਇਤਿਹਾਸ ਨਾਲ ਆਪਾਂ ਨੀਂਦ ਲਾ ਕੇ ਵਿਚਾਰ ਕਰਕੇ ਵੇਖਦੇ ਹਾਂ ਕਿ ਇੰਨੀ ਛੋਟੀ ਉਮਰ ਵਿੱਚ ਇੰਨੀਆਂ ਲੰਮੀਆਂ ਲੰਮੀਆਂ ਯਾਤਰਾਵਾਂ, ਨਨਕਾਣਾ ਸਾਹਿਬ ਜੀ ਦੀ ਧਰਤੀ ਤੋਂ ਸੁਲਤਾਨਪੁਰ ਸਾਹਿਬ ਆ ਜਾਣਾ ਔਰ 14 ਸਾਲ ਤੋਂ ਉੱਤੇ ਅਰਸਾ ਉੱਥੇ ਸਤਿਗੁਰੂ ਜੀ ਨੇ ਨਿਵਾਸ ਰੱਖਿਆ। ਮੈਂ ਸੁਲਤਾਨਪੁਰ ਸਾਹਿਬ ਦਾ ਤਾਂ ਜ਼ਿਕਰ ਕਰ ਰਿਹਾ ਹਾਂ, ਸਿੱਖ ਪੰਥ ਦੀ ਮਹਾਨ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਬਹੁਤ ਵੱਡਾ ਉਪਰਾਲਾ ਹੈ। ਸਾਰੀਆਂ ਸਿੱਖ ਜਥੇਬੰਦੀਆਂ, ਸਿੱਖ ਸੰਪਰਦਾਵਾਂ, ਸੰਤਾਂ ਮਹਾਂਪੁਰਖਾਂ ਨੂੰ ਨਾਲ ਲੈ ਕੇ ਸ਼੍ਰੋਮਣੀ ਕਮੇਟੀ ਵੱਲੋਂ ਸਤਿਗੁਰੂ ਜੀ ਦਾ 550 ਸਾਲਾ ਅਵਤਾਰ ਗੁਰਪੁਰਬ ਬਹੁਤ ਵੱਡੀ ਪੱਧਰ 'ਤੇ ਇਸੇ ਸਾਲ 12 ਨਵੰਬਰ ਨੂੰ ਸੁਲਤਾਨਪੁਰ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ। ਉੱਥੇ ਸਤਿਗੁਰੂ ਜੀ 14 ਸਾਲ ਤੋਂ ਉੱਤੇ ਅਰਸਾ ਰਹੇ ਔਰ ਉੱਥੋਂ ਹੀ ਮੇਰੇ ਸਤਿਗੁਰੂ ਜੀ ਨੇ ਸਾਨੂੰ ਮੂਲ ਮੰਤਰ ਦੇ ਨਾਮ ਦੀ ਦਾਤ ਬਖਸ਼ਿਸ਼ ਕੀਤੀ। ਸੁਲਤਾਨਪੁਰ ਸਾਹਿਬ ਜੀ ਦੀ ਧਰਤੀ ਤੋਂ ਸਾਨੂੰ ਕੀਰਤਨ ਦੀ ਦਾਤ ਦੀ ਇਹ ਮਹਾਨ ਬਖਸ਼ਿਸ਼ ਧੰਨ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਕੀਤੀ। ਇਸੇ ਤਰ੍ਹਾਂ 13-13 ਕਹਿ ਕੇ ਮੋਦੀ ਖਾਨੇ ਦੀ ਕਾਰ ਕਰਦਿਆਂ ਗਰੀਬਾਂ ਦੀਆਂ ਝੋਲੀਆਂ ਵੀ ਉਸੇ ਧਰਤੀ 'ਤੇ ਭਰਨਾ ਕੀਤੀਆਂ ਹਨ। ਕਿੱਡੇ ਕਿੱਡੇ ਪਰਉਪਕਾਰ। ਫਿਰ 4 ਉਦਾਸੀਆਂ ਚਾਰੇ ਦਿਸ਼ਾਵਾਂ ਵਿੱਚ ਸਿੱਖੀ ਦਾ ਪ੍ਰਚਾਰ ਕਰਨ ਹਿੱਤ ਸੱਚੇ ਪਾਤਸ਼ਾਹ ਜੀ ਨੇ ਗੁਰਮਤਿ ਪ੍ਰਚਾਰ ਦੀਆਂ ਫੇਰੀਆਂ ਕਹਿ ਲਓ, ਉਦਾਸੀਆਂ ਕਹਿ ਲਓ, ਜਾਂ ਗੁਰਮਤਿ ਪ੍ਰਚਾਰ ਹਿੱਤ ਜਾਣ ਵਾਸਤੇ ਸੁਲਤਾਨਪੁਰ ਸਾਹਿਬ ਜੀ ਤੋਂ ਭਾਈ ਬਾਲਾ ਜੀ ਨੂੰ, ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਸੱਚੇ ਪਾਤਸ਼ਾਹ ਜੀ ਨੇ ਕਮਰ ਕੱਸਾ ਕਰਕੇ ਸੁਲਤਾਨਪੁਰ ਸਾਹਿਬ ਤੋਂ ਹੀ ਸੱਚੇ ਪਾਤਸ਼ਾਹ ਜੀ
ਗੁਰਮਤਿ ਪ੍ਰਚਾਰ ਕਰਨ ਵਾਸਤੇ, ਬਾਣੀ ਦਾ ਪ੍ਰਵਾਹ ਚਲਾਉਣ ਵਾਸਤੇ, ਤਬਦੀ ਲੁਕਾਈ ਨੂੰ ਠਾਰਨ ਵਾਸਤੇ ਸਤਿਗੁਰੂ ਜੀ ਨੇ ਜਾਣਾ ਕੀਤਾ। ਚਾਰੇ ਖੰਡਾਂ ਵਿੱਚ ਮਹਾਨ ਇਸ ਲੁਕਾਈ ਨੂੰ ਸੱਚੇ ਪਾਤਸ਼ਾਹ ਜੀ ਨੇ ਤਾਰਿਆ। ਇੰਨਾ ਲੰਮਾ ਸਮਾਂ ਸਤਿਗੁਰੂ ਮਹਾਰਾਜ ਜੀ ਆਪਣੇ ਜੀਵਨ ਕਾਲ ਵਿੱਚ, ਸਭ ਤੋਂ ਜ਼ਿਆਦਾ ਲੰਮਾ ਸਮਾਂ ਤਕਰੀਬਨ ਮੇਰੇ ਸਤਿਗੁਰੂ ਜੀ ਸੁਲਤਾਨਪੁਰ ਸਾਹਿਬ ਰਹੇ। ਉਸ ਤੋਂ ਬਾਅਦ ਸ੍ਰੀ ਕਰਤਾਰਪੁਰ ਸਾਹਿਬ ਸਤਿਗੁਰੂ ਜੀ ਨੇ ਨਿਵਾਸ ਰੱਖਿਆ। ਸੋ ਸਤਿਗੁਰੂ ਜੀ ਦੇ ਬਹੁਤ ਵੱਡੇ ਵੱਡੇ ਪਰਉਪਕਾਰ ਹਨ, ਪਰ ਸਮਾਂ ਬੜਾ ਸੰਕੋਚਮਾ ਹੈ। ਸਾਡਾ ਫਰਜ਼ ਬਣਦਾ ਹੈ ਕਿ ਆਪਾਂ 550 ਸਾਲਾ ਸ਼ਤਾਬਦੀ ਨੂੰ ਸਮੁੱਚਾ ਸਿੱਖ ਪੰਥ, ਹਰ ਮਾਈ ਭਾਈ ਆਪਣਾ ਜ਼ਰੂਰੀ ਫਰਜ਼ ਸਮਝ ਕੇ ਇਹਨਾਂ ਮਹਾਨ ਸਮਾਗਮਾਂ ਦੇ ਵਿੱਚ ਆਪਾਂ ਹਾਜ਼ਰੀਆਂ ਭਰੀਏ, ਤਨ ਮਨ ਧਨ ਕਰਕੇ ਸੇਵਾ ਕਰੀਏ, ਔਰ ਸਤਿਗੁਰੂ ਜੀ ਦੀਆਂ ਮਹਾਨ ਬਖਸ਼ਿਸ਼ਾਂ ਅਤੇ ਖੁਸ਼ੀਆਂ ਪ੍ਰਾਪਤ ਕਰੀਏ। ਦੂਸਰਾ, ਸਾਰੇ ਨਗਰ ਨੇ ਉਪਰਾਲਾ ਕੀਤਾ ਕਿ ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜੀ ਦੀ ਯਾਦ ਦੁਬਾਰਾ ਤਾਜ਼ਾ ਕਰ ਦਿੱਤੀ। ਲਗਭਗ 38 ਸਾਲ ਤੋਂ ਉੱਤੇ ਅਰਸਾ ਹੋ ਗਿਆ ਇਸ ਨਗਰ ਵਿੱਚ ਮਹਾਂਪੁਰਖਾਂ ਨੇ ਚਰਨ ਪਾਏ। ਲਗਾਤਾਰ 8 ਦਿਨ ਇਸੇ ਨਗਰ ਵਿੱਚ, ਔਰ ਅੰਮ੍ਰਿਤ ਵੇਲੇ ਦੀ ਦਿਨ ਦੀ ਕਥਾ ਦਾ ਦੀਵਾਨ ਇਸੇ ਅਸਥਾਨ 'ਤੇ ਮਹਾਂਪੁਰਖ ਰੱਖਿਆ ਕਰਦੇ ਸਨ। ਜਿਵੇਂ ਸਤਿਕਾਰਯੋਗ ਗਿਆਨੀ ਹੀਰਾ ਸਿੰਘ ਜੀ ਨੇ ਦੱਸਿਆ ਕਿ ਬਾਕੀ ਦਾ ਸਮਾਂ ਇਰਦ ਗਿਰਦ ਆਲੇ ਦੁਆਲੇ ਨਗਰਾਂ ਦੇ ਵਿੱਚ ਗੁਰਮਤਿ ਦਾ ਪ੍ਰਚਾਰ ਕਰਨ ਵਾਸਤੇ ਮਹਾਂਪੁਰਖ ਜਾਇਆ ਕਰਦੇ। ਦਾਸ ਵੀ ਉਦੋਂ ਛੋਟੀ ਉਮਰ ਦੇ ਵਿੱਚ ਜਥੇ ਦੇ ਨਾਲ ਸੀ। ਉਸ ਦਿਨ ਤੋਂ ਬਾਅਦ ਇਸ ਅਸਥਾਨ 'ਤੇ ਅੱਜ ਮੈਂ ਪਹਿਲੀ ਵਾਰ ਹੀ ਆ ਕੇ ਦਰਸ਼ਨ ਕੀਤੇ ਹੈ। ਜਾਂ ਉਦੋਂ ਨਗਰ ਵਿੱਚ ਆਏ ਸਾਂ ਪਿਛਲੇ ਦਿਨੀ, ਜਦੋਂ ਸਿੰਘਾਂ ਨੇ, ਪਰਿਵਾਰ ਨੇ ਅਖੰਡ ਪਾਠ ਸਾਹਿਬ ਰਖਵਾਏ ਸਨ, ਪਰ ਇਸ ਅਸਥਾਨ 'ਤੇ ਮੈਂ 38 ਕੁ ਸਾਲਾਂ ਤੋਂ ਉੱਤੇ ਅਰਸਾ ਹੋ ਗਿਆ। ਅੱਜ ਆ ਕੇ ਦਰਸ਼ਨ ਕੀਤੇ, ਉਹ ਪੁਰਾਣੀਆਂ ਯਾਦਾਂ ਤਾਜ਼ਾ ਹੋ ਗਈਆਂ। ਜਥੇਦਾਰ ਭਾਈ ਸੁਖਦੇਵ ਸਿੰਘ ਜੀ ਬੈਠੇ ਹੈ, ਇਹ ਵੀ ਉਦੋਂ ਜਥੇ ਦੇ ਵਿੱਚ ਮਹਾਂਪੁਰਖਾਂ ਦੇ ਨਾਲ ਸਨ। ਉਦੋਂ ਮਹਾਂਪੁਰਖਾਂ ਨੇ ਗੁਰਬਾਣੀ ਦੀ ਕਥਾ ਕਰਨੀ, ਸਾਰਾ ਨਗਰ ਕੀ ਇਲਾਕੇ ਦੀ ਸੰਗਤ ਜਿੱਥੇ ਜਿੱਥੇ ਤੱਕ ਨਿਗਾਹ ਜਾਂਦੀ ਸੀ, ਸੰਗਤਾਂ ਸਮਾਧੀਆਂ ਲਾ ਕੇ ਬੈਠੀਆਂ ਹੋਇਆ ਕਰਦੀਆਂ ਸਨ। ਕਿਸੇ ਦਾ ਇਹ ਹੌਸਲਾ ਨਹੀਂ ਪੈਂਦਾ ਸੀ ਕਿ ਉੱਚੀ ਸਾਹ ਵੀ ਲਿਆ ਜਾਏ। ਇੱਕ ਟੱਕ ਸੰਗਤਾਂ ਇਕਾਗਰ ਹੋ ਕੇ ਕਥਾ ਮਹਾਂਪੁਰਖਾਂ ਦੀ ਰਸਨਾ ਤੋਂ ਗੁਰਬਾਣੀ ਦੀ, ਗੁਰ ਇਤਿਹਾਸ ਦੀ ਸੁਣਿਆ ਕਰਦੀਆਂ ਸਨ। ਔਰ ਸਾਰੇ ਨਗਰ ਨੇ, ਮੈਨੂੰ ਯਾਦ ਹੈ ਕਿ ਨਗਰ ਦੇ ਵਿੱਚ ਜਲੇਬੀਆਂ ਦੇ, ਮਠਿਆਈਆਂ ਦੇ ਭੰਡਾਰੇ ਕਰਨੇ, ਔਰ ਬੜਾ ਦੁੱਧ ਦਾ ਇੱਥੇ ਹਰ ਤਰ੍ਹਾਂ ਕਰਕੇ ਕਿਸਮ ਦੀ ਨਦੀ ਵਗਦੀ ਹੁੰਦੀ ਸੀ। ਇੰਨੀ ਸੇਵਾ ਸਾਰਾ ਨਗਰ ਕਰਦਾ। ਸਿੰਘਾਂ ਨੇ ਕਹਿਣਾ ਆਪਸ ਦੇ ਵਿੱਚ ਕਿ ਮਨਿਹਾਲੇ ਨਗਰ ਦੀ ਸੰਗਤ ਨੇ ਇੰਨੇ ਪੱਕੇ ਭੰਡਾਰੇ, ਕਿਉਂਕਿ ਜਿਸ ਲੰਗਰ ਦੇ ਵਿੱਚ ਮਠਿਆਈ ਬਣਦੀ ਹੈ ਉਸ ਨੂੰ ਪੱਕਾ ਭੰਡਾਰਾ ਕਿਹਾ ਜਾਂਦਾ ਹੈ, ਕਿ ਇੰਨੀਆਂ ਮਠਿਆਈਆਂ ਛਕਾਈਆਂ, ਇੰਨੇ ਭੰਡਾਰੇ ਵਰਤਾਏ
ਕਿ ਹੁਣ ਹੋਰ ਮਠਿਆਈ ਖਾਣ ਨੂੰ ਮਨ ਨਹੀਂ ਕਰਦਾ, ਭਾਵ ਇੰਨੇ ਚਾਅ ਨਾਲ ਸਾਰੇ ਨਗਰ ਨੇ ਇੱਥੇ ਸੇਵਾ ਕੀਤੀ। ਲੱਕ ਬੰਨ ਕੇ ਸਾਰਾ ਨਗਰ ਬੜੇ ਚਾਅ ਨਾਲ ਉਦੋਂ ਸੇਵਾ ਦੇ ਵਿੱਚ ਲੱਗਾ ਹੋਇਆ ਸੀ। ਉਹ ਦਿਨ ਉਹ ਸਮਾਂ ਯਾਦ ਆ ਕੇ ਸਾਧ ਸੰਗਤ ਜੀ ਇੱਕ ਵਾਰੀ ਮਨ ਵਿੱਚ ਖੇੜਾ ਪੈਦਾ ਹੋ ਜਾਂਦਾ ਕਿ ਤੁਹਾਨੂੰ ਨਾ ਮਹਾਂਪੁਰਖਾਂ ਦੀ ਕਮਾਈ, ਧੰਨ ਏ ਸੰਗਤਾਂ ਜਿਨ੍ਹਾਂ ਨੇ ਐਡੀ ਵੱਡੀ ਸੇਵਾ ਕੀਤੀ। ਵਿਰਲੇ ਨਗਰ ਹੀ ਹੈ ਨਾ ਜਿਨ੍ਹਾਂ ਵਿੱਚ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜੀ ਗਏ ਔਰ ਵਿਰਲੇ ਨਗਰਾਂ ਨੇ ਜਥੇ ਸੰਗਤ ਦੀ ਸੇਵਾ ਕੀਤੀ ਔਰ ਫਿਰ ਇੱਥੇ ਅੰਮ੍ਰਿਤ ਸੰਚਾਰ ਵੀ ਹੋਇਆ ਔਰ ਬੇਅੰਤ ਸੰਗਤਾਂ ਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਇੱਕ ਸਿੰਘ ਸੰਗਤ ਦੇ ਵਿੱਚ ਬੈਠੇ ਉਹ ਦੱਸ ਰਹੇ ਸਨ ਕਿ ਮੇਰੇ ਸਿਰ 'ਤੇ ਨਹੀਂ ਕੇਸ ਨਾ ਮੁੱਖ 'ਤੇ ਦਾੜਾ, ਮਹਾਂਪੁਰਖਾਂ ਨੇ ਕਿਹਾ ਤੂੰ ਅੰਮ੍ਰਿਤ ਛਕ। ਕਹਿੰਦੇ ਇੰਨਾ ਉਹਨਾਂ ਮਹਾਂਪੁਰਖਾਂ ਦਾ ਪ੍ਰਭਾਵ ਜਵਾਬ ਨਹੀਂ ਦਿੱਤਾ ਗਿਆ ਕਿਉਂਕਿ ਉਹਨਾਂ ਦੇ ਬਚਨਾਂ ਵਿੱਚ ਐਡੀ ਵੱਡੀ ਸ਼ਕਤੀ ਸੀ, ਉਹਨਾਂ ਦੇ ਦਰਸ਼ਨਾਂ ਦਾ ਐਡਾ ਵੱਡਾ ਤੇਜ ਸੀ। ਸਾਧ ਸੰਗਤ ਜੀ ਉਹਨਾਂ ਦੇ ਚਿਹਰੇ ਵੱਲ ਵੇਖ ਕੇ ਅੱਖਾਂ 'ਚੋਂ ਦੇ ਆ ਜਾਂਦੀਆਂ ਸਨ, ਨੇਤਰ ਵੇਖ ਨਹੀਂ ਸਕਦੇ ਸਨ, ਇੰਨਾ ਤੇਜ ਪ੍ਰਤਾਪ ਸੀ ਉਹਨਾਂ ਦੇ ਚਿਹਰੇ ਦਾ ਵਿਲੱਖਣ। ਜਿਵੇਂ ਸੂਰਜ ਮਗਦਾ ਹੁੰਦਾ ਇਉਂ ਚਿਹਰਾ ਉਹਨਾਂ ਦਾ ਮਗਦਾ ਰਹਿਣਾ ਅੱਠੇ ਪੈਰ। ਅਤੇ ਸਾਧ ਸੰਗਤ ਜੀ ਸਿੰਘ ਨੇ ਕਿਹਾ ਮੇਰੇ ਸਿਰ 'ਤੇ ਕੇਸ ਨਹੀਂ। ਕਹਿਣ ਲੱਗੇ ਭਾਈ ਤੂੰ ਅੰਮ੍ਰਿਤ ਛਕ, ਆਪੇ ਕਲਗੀਆਂ ਵਾਲੇ ਨੇ ਤੇਰੇ 'ਤੇ ਕਿਰਪਾ ਕਰ ਦੇਣੀ ਆ। ਸੋ ਉਹਨਾਂ ਮਹਾਂਪੁਰਖਾਂ ਦੇ ਬਚਨਾਂ ਦੀ ਸਾਧ ਸੰਗਤ ਜੀ ਸ਼ਕਤੀ ਕਹਿ ਲਓ, ਬਰਕਤ ਕਹਿ ਲਓ, ਅੱਜ ਵੀ ਉਹ ਗੁਰਮੁਖ ਸਿੰਘ ਸੰਗਤ ਵਿੱਚ ਬੈਠੇ ਹੈ ਅੰਮ੍ਰਿਤਧਾਰੀ। ਉਸ ਦਿਨ ਤੋਂ ਬਾਅਦ ਤਿਆਰ ਬੁਰਤਿਆਰ ਚੜ੍ਹਦੀ ਕਲਾ ਵਾਲਾ ਜੀਵਨ, ਉੱਠ ਕੇ ਦਰਸ਼ਨ ਦਿਓ ਸੰਗਤ ਨੂੰ, ਖੜ੍ਹੇ ਹੋ ਕੇ ਦਰਸ਼ਨ ਦਿਓ। ਸੋ ਇਹ ਸਿੰਘ ਸਨ ਸਾਧ ਸੰਗਤ ਜੀ ਜਿਨ੍ਹਾਂ ਉੱਤੇ ਸੱਤ ਪੁਰਸ਼ਾਂ ਦੀ ਕਿਰਪਾ ਹੋਈ। ਸਤਿ ਸ੍ਰੀ ਅਕਾਲ। ਐਸਾ ਬਚਨ ਹੁੰਦਾ ਜਿਹੜੀ ਸਾਧੂ ਦੀ ਕਮਾਈ ਹੁੰਦੀ ਹੈ ਨਾ, ਮਹਾਂਪੁਰਖ ਦਾ ਜਿਹੜਾ ਬਚਨ ਹੁੰਦਾ ਗੁਰਬਾਣੀ ਨੇ ਉਹਦੇ ਵਿੱਚ ਇਹ ਬਚਨ ਕਹੇ ਹਨ, ਸੂਰਬੀਰ ਬਚਨ ਕੇ ਬਲੀ। ਸੂਰਬੀਰ ਜਿਹੜਾ ਪੂਰਨ ਮਹਾਂਪੁਰਖ ਹੁੰਦਾ ਨਾ, ਬਚਨਾਂ ਦਾ ਸੂਰਾ, ਕਰਨੀ ਦਾ ਪੂਰਾ, ਉਹਦੇ ਬਚਨਾਂ ਵਿੱਚ ਇੰਨਾ ਬਲ, ਇੰਨੀ ਤਾਕਤ, ਇੰਨੀ ਸ਼ਕਤੀ ਹੁੰਦੀ ਹੈ ਕਿ ਉਹਦਾ ਬਚਨ ਜਿਹੜਾ ਅਮੋਘ ਬਾਣਾਂ ਦੀ ਤਰ੍ਹਾਂ ਸਾਧ ਸੰਗਤ ਜੀ ਕਦੇ ਨਿਸਫਲ ਨਹੀਂ ਜਾਂਦਾ। ਜਪਜੀ ਸਾਹਿਬ ਦੇ ਵਿੱਚ ਵੀ ਆਇਆ ਨਾ, ਸਤਿਗੁਰੂ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਆਪ ਕਿਰਪਾ ਕਰਕੇ ਫੁਰਮਾਨ ਕੀਤਾ, ਕਰਮ ਖੰਡ ਕੀ ਬਾਣੀ ਜੋਰ। ਕਰਮ ਖੰਡ ਦੀ ਅਵਸਥਾ ਦੇ ਵਿੱਚ ਜਦੋਂ ਸਿੱਖ ਚਲਿਆ ਜਾਂਦਾ ਔਰ ਸਾਧ ਸੰਗਤ ਜੀ ਉਸ ਤੋਂ ਅੱਗੇ ਫਿਰ ਸਰਮ ਖੰਡ ਦੇ ਵਿੱਚ ਮਿਹਨਤ ਮੁਸ਼ਕਤ ਕਰਦਾ ਪਹੁੰਚ ਜਾਂਦਾ। ਇਹ ਪੰਜ ਖੰਡ ਹਨ ਨਾ, ਕਰਮ ਖੰਡ, ਧਰਮ ਖੰਡ, ਗਿਆਨ ਖੰਡ, ਸਰਮ ਖੰਡ, ਸੱਚ ਖੰਡ। ਸਰਮ ਖੰਡ ਦੇ ਵਿੱਚ ਜਿਹਦੀ ਅਵਸਥਾ ਚਲੀ ਜਾਂਦੀ ਹੈ ਉਹਦੇ ਬਚਨਾਂ ਵਿੱਚ ਇਹ ਸ਼ਕਤੀ ਹੁੰਦੀ ਹੈ ਕਿ ਜੋ ਉਹ ਬਚਨ ਕਰ ਦੇਵੇ ਉਹਦਾ ਬਚਨ ਹਰ ਇੱਕ ਪ੍ਰਵਾਨ ਕਰਨ ਲਈ ਨਤਮਸਤਕ ਹੋ ਜਾਂਦਾ, ਮਜਬੂਰ ਨਹੀਂ ਹੁੰਦਾ। ਮਜਬੂਰ ਤਾਂ ਕਿਸੇ ਨੂੰ ਕਰਕੇ ਬਚਨ ਮਨਾਇਆ ਜਾਂਦਾ,
ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਸਾਧ ਸੰਗਤ ਜੀ 1975 ਵਿੱਚ ਬੀੜ ਬਾਬਾ ਬੁੱਢਾ ਸਾਹਿਬ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਉਹ ਮਹਾਨ ਜੋੜ ਵੇਲੇ ਜਦੋਂ ਮਾਤਾ ਗੰਗਾ ਜੀ ਲਈ ਬਾਬਾ ਜੀ ਨੇ ਅਰਦਾਸ ਕੀਤੀ, ਸਤੰਬਰ ਦੇ ਵਿੱਚ ਉਹ ਜੋੜ ਮੇਲਾ ਮਨਾਇਆ ਜਾਂਦਾ, ਉਦੋਂ ਲੱਖਾਂ ਦੇ ਇਕੱਠ ਵਿੱਚ ਮਹਾਂਪੁਰਖਾਂ ਨੇ ਉੱਥੇ ਕਥਾ ਕੀਤੀ, ਪ੍ਰਚਾਰ ਕੀਤਾ 2.5 ਘੰਟੇ, ਅਤੇ ਸਾਰੀ ਸੰਗਤ ਨੂੰ ਸੰਬੋਧਨ ਕਰਕੇ ਕਹਿਣ ਲੱਗੇ, ਭਾਈ ਜਿਹੜੇ ਨਸ਼ੇ ਵਰਤਦੇ ਹੈ, ਜਿਨ੍ਹਾਂ ਨੇ ਦਾੜਾ ਕੇਸ ਨਹੀਂ ਰੱਖਿਆ, ਖੜ੍ਹੇ ਹੋ ਕੇ ਪ੍ਰਣ ਕਰੋ। ਉਹਨਾਂ ਦੇ ਬਚਨਾਂ ਦੇ ਵਿੱਚ ਇੰਨੀ ਤਾਕਤ, ਇੰਨੀ ਸ਼ਕਤੀ, ਇੰਨੀ ਬਰਕਤ, 5000 ਮਾਈ ਭਾਈ ਨੌਜਵਾਨ ਖੜ੍ਹੇ ਹੋ ਗਏ ਕਿ ਅੱਜ ਤੋਂ ਬਾਅਦ ਅਸੀਂ ਕੋਈ ਨਸ਼ਾ ਨਹੀਂ ਵਰਤਾਂਗੇ ਅਤੇ ਕੇਸ ਕਤਲ ਨਹੀਂ ਕਰਾਵਾਂਗੇ। ਆਪਣੇ ਮਾਂ ਬਾਪ ਦੇ ਇੱਕ ਬੱਚਾ ਨਹੀਂ ਆਖੇ ਲੱਗਦਾ, ਇੱਕ ਬੰਦਾ ਨਹੀਂ ਆਪਣੇ ਆਖੇ ਲੱਗਦਾ, ਪਰ ਉਹਨਾਂ ਦੇ 2.5 ਘੰਟੇ ਦੀ ਕਥਾ ਦਾ ਅਸਰ ਦੇਖੋ ਕਿ 2.5 ਘੰਟਿਆਂ ਵਿੱਚ 5000 ਪ੍ਰਾਣੀ ਖੜ੍ਹੇ ਹੋ ਗਏ ਪ੍ਰਣ ਕਰਨ ਵਾਸਤੇ, ਸਿੱਖੀ ਧਾਰਨ ਕਰਨ ਵਾਸਤੇ, ਨਸ਼ਿਆਂ ਦਾ ਤਿਆਗ ਕਰਨ ਵਾਸਤੇ। ਇਹ ਸਤ ਪੁਰਸ਼ਾਂ ਦੀ ਕਰਨੀ ਹੁੰਦੀ ਹੈ। ਕਰਮ ਖੰਡ ਕੀ ਬਾਣੀ ਜੋਰ, ਇਉਂ ਕਰਮ ਨਾਮ ਬਖਸ਼ਿਸ਼ ਦਾ ਹੈ। ਜਦੋਂ ਬਖਸ਼ਿਸ਼ ਹੁੰਦੀ ਹੈ, ਉਹਨਾਂ ਦੀ ਬਾਣੀ ਵਿੱਚ ਇਹ ਜੋਰ, ਬਲ, ਤਾਕਤ, ਸ਼ਕਤੀ ਹੁੰਦੀ ਹੈ, ਬਰਕਤ ਹੁੰਦੀ ਹੈ। ਸੋ ਸਾਧ ਸੰਗਤ ਜੀ, ਗੁਰਬਾਣੀ ਦਾ ਫਰਮਾਨ ਹੈ, ਭਗਤ ਮੁੱਖੇ ਤੇ ਬੋਲਦੇ ਸੇ ਬਚਨ ਹੋ ਬੰਦੇ, ਜੋ ਭਗਤ ਮੁੱਖੋਂ ਕਹਿ ਦੇਵੇ ਉਹ ਬਚਨ ਪੂਰਾ ਪਰਮੇਸ਼ਰ ਆਪ ਕਰਾਉਂਦਾ। ਹੁਣ ਤੁਸੀਂ ਸਵਾਲ ਕਰੋ ਕਿ ਬਚਨ ਕਿਵੇਂ ਪੂਰਾ ਹੁੰਦਾ, ਤਾਂ ਉੱਤਰ ਧੰਨ ਗੁਰੂ ਅਰਜਨ ਦੇਵ ਜੀ ਦਿੰਦੇ ਆ, ਪ੍ਰਭ ਜੀ ਵਸੈ ਸਾਧ ਕੀ ਰਸਨਾ, ਸਾਧੂ ਦੀ ਰਸਨਾ ਤੇ ਪਰਮੇਸ਼ਰ ਦਾ ਵਾਸ ਹੁੰਦਾ। ਮਹਾਂਪੁਰਖ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਜੀ ਕਦੇ ਕਦੇ ਕਥਾ ਵਿੱਚ ਇਹ ਬਚਨ ਸੁਣਾਇਆ ਕਰਦੇ, ਕਹਿੰਦੇ ਭਾਈ ਜਿਹੜਾ ਪੂਰਨ ਸੰਤ, ਪੂਰਨ ਸਾਧੂ ਹੁੰਦਾ ਨਾ, ਉਹਦੇ 4 ਥਾਵਾਂ 'ਤੇ ਪਰਮੇਸ਼ੁਰ ਉਹਦੇ ਨਿਵਾਸ ਹੁੰਦਾ ਵਿਸ਼ੇਸ਼ ਤੌਰ 'ਤੇ। ਇੱਕ ਤਾਂ ਉਹਦੇ ਨੇਤਰਾਂ ਵਿੱਚ, ਦੂਜਾ ਉਹਦੀ ਜ਼ੁਬਾਨ ਵਿੱਚ, ਤੀਜਾ ਉਹਦੇ ਹਿਰਦੇ ਵਿੱਚ, ਚੌਥਾ ਉਹਦੇ ਚਰਨਾਂ ਵਿੱਚ, ਅਤੇ 5ਵਾਂ ਉਹਦੇ ਹੱਥਾਂ ਵਿੱਚ। ਧਿਆਨ ਨਾਲ ਸੁਣਿਓ, ਨਾਮ ਜਪਣ ਵਾਲੇ ਸਾਧੂ ਦੀ ਜਿੱਥੇ ਨਿਗਾਹ ਪੈ ਜਾਏ ਨਾ, ਨਿਗਾਹ ਪਾਪੀ ਮਨੁੱਖ 'ਤੇ ਵੀ ਨਿਗਾਹ ਪੈ ਜਾਏ, ਉਹ ਵੀ ਤਰ ਜਾਂਦਾ, ਧੰਨਤਾ ਦੇ ਯੋਗ ਹੋ ਜਾਂਦਾ। ਗਵਾਲੀਅਰ ਦੇ ਇਲਾਕੇ ਵਿੱਚ ਇੱਕ, ਅੱਜ ਤੋਂ 150 ਸਾਲ ਪਹਿਲਾਂ, ਇੱਕ ਬੜੀ ਪ੍ਰਸਿੱਧ ਹਸਤੀ ਹੋਈ, ਮਹਾਂਪੁਰਖ ਹੋਏ, ਉਹਨਾਂ ਨੂੰ ਛਲੋਨੇ ਵਾਲੇ ਬਾਬਾ ਜੀ ਕਰਕੇ ਉਹਨਾਂ ਦਾ ਜ਼ਿਕਰ ਆਇਆ, ਛਲੋਨੇ ਵਾਲੇ ਬਾਬਾ ਜੀ। ਉਹਨਾਂ ਦੇ ਜੀਵਨ ਦਾ ਜ਼ਿਕਰ ਭਾਈ ਵੀਰ ਸਿੰਘ ਜੀ ਨੇ ਸੰਤ ਗਾਥਾ ਵਿੱਚ ਕੀਤਾ। ਗਵਾਲੀਅਰ ਦਾ ਰਾਜਾ ਆਇਆ, ਬੇਨਤੀ ਕੀਤੀ ਮੇਰੇ ਮਹਿਲਾਂ ਵਿੱਚ ਚਰਨ ਪਾਓ। ਕਹਿਣ ਲੱਗੇ ਭਾਈ ਗੁਰੂ ਘਰ ਦੀ ਮਰਯਾਦਾ, ਸਾਡੇ ਤੇੜ ਕੇਵਲ ਕਸ਼ਹਿਰਾ, ਬਾਕੀ ਬਸਤਰ ਨਹੀਂ, ਮਰਯਾਦਾ ਇਹ ਹੈ ਪੂਰੇ ਬਸਤਰ ਪਾ ਕੇ ਅਸੀਂ ਮਹਿਲਾਂ ਵਿੱਚ ਦਰਸ਼ਨ ਦੇ ਸਕਦੇ ਹਾਂ, ਉਸ ਤਰ੍ਹਾਂ ਨਹੀਂ ਆਉਣਾ। ਬੀਬੀਆਂ ਦੇ ਪਾਸ ਸਰੀਰ ਜਿਹੜਾ ਉਹ ਨੰਗੀ ਹਾਲਤ ਵਿੱਚ ਲੈ ਕੇ ਨਹੀਂ, ਤੇੜ
ਸਾਰਾ ਸਰੀਰ ਬਦਨ ਢੱਕਿਆ ਹੋਣਾ ਚਾਹੀਦਾ। ਕਹਿਣ ਲੱਗਾ ਜੀ ਮੈਂ ਵਸਤਰ ਤਿਆਰ ਕਰਾ ਕੇ ਲੈ ਕੇ ਚੱਲਦਾ। ਦਰਜੀ ਨੂੰ ਲੈ ਕੇ ਆਇਆ, ਦਰਜੀ ਰਾਜੇ ਦਾ ਖਾਸ ਦਰਜੀ ਜਿਹੜਾ ਰਾਜੇ ਦੀ ਪੁਸ਼ਾਕ ਤਿਆਰ ਕਰਿਆ ਕਰਦਾ। ਦਰਜੀ ਨੂੰ ਕਹਿਣ ਲੱਗਾ ਸੰਤਾਂ ਦੇ ਨੇੜੇ ਜਾਣ ਦਾ ਹੁਕਮ ਨਹੀਂ, ਜੇ ਤੂੰ ਦੂਰੋਂ ਹੀ ਉਹਨਾਂ ਦੇ ਸਰੀਰ ਦੀ ਵਸਤਰਾਂ ਦੀ ਮਿਣਤੀ ਕਰਕੇ ਵਸਤਰ ਸਲਾਹ ਦੇਵੇਂ ਨਾ, ਅਤੇ ਜੋ ਵੀ ਤੂੰ ਇਨਾਮ ਮੰਗੇਗਾ ਵਸਤਰ ਪੂਰੇ ਉਹਨਾਂ ਨੂੰ ਆ ਜਾਣ, ਉਹ ਪ੍ਰਸੰਨ ਹੋ ਜਾਣ, ਤੈਨੂੰ ਇਨਾਮ ਜੋ ਮੰਗੇਗਾ ਉਹੀ ਦਿਆਂਗਾ। ਸਤਿ ਸੰਗਤ ਜੀ, ਉਹ ਦਰਜੀ ਮੁਸਲਮਾਨ ਧਰਮ ਨੂੰ ਮੰਨਣ ਵਾਲਾ, ਦੂਰੋਂ ਵੇਖ ਕੇ ਉਸਨੇ ਵਸਤਰ ਨਾਪ ਲੈ ਕੇ ਹੱਥੀ, ਉਦੋਂ ਵਸਤਰ ਸੀਆ ਕਰਦੇ ਸਨ, ਹੱਥੀ ਵਸਤਰ ਸੰਤਾਂ ਦੇ ਤਿਆਰ ਕੀਤੇ। ਜਦੋਂ ਵਸਤਰ ਲੈ ਕੇ ਦੁਬਾਰਾ ਰਾਜਾ ਅਤੇ ਦਰਜੀ ਗਏ, ਮਹਾਂਪੁਰਸ਼ਾਂ ਨੇ ਉਹ ਦਰਜੀ ਦੇ ਪੈਰ ਤੋਂ ਲੈ ਕੇ ਸਿਰ ਤੱਕ ਉਹਦੇ ਵੱਲ ਨਿਗਾਹ ਪਾ ਕੇ ਵੇਖਿਆ। ਸਤਿ ਸੰਗਤ ਜੀ, ਉਹਦਾ ਸਰੀਰ ਇੱਕਦਮ ਕੰਬ ਗਿਆ, ਕੰਬਣ ਲੱਗ ਗਿਆ, ਤਰੇਲੀਆਂ ਆ ਗਈਆਂ। ਰਾਜਾ ਪੁੱਛਦਾ ਕੀ ਗੱਲ ਹੋਈ? ਕਹਿਣ ਲੱਗਾ ਪਤਾ ਨਹੀਂ ਇਹਨਾਂ ਦੀ ਐਸੀ ਨਿਗਾਹ ਪਈ ਨਾ, ਜਿਵੇਂ ਸਰੀਰ ਨੂੰ ਕਰੰਟ ਵੱਜਦਾ ਇਸ ਤਰ੍ਹਾਂ ਦੀ ਮੇਰੀ ਹਾਲਤ ਹੋ ਗਈ ਹੈ। ਕਹਿਣ ਲੱਗੇ ਵੀ ਹੁਣ ਤੂੰ ਦੱਸ ਕੀ ਹੈ? ਕਹਿਣ ਲੱਗਾ ਮੈਂ ਰੋਜ਼ਾਨਾ ਵੇਸਵਾ ਦੇ ਘਰ ਜਾ ਕੇ, ਵੇਸਵਾ ਦੇ ਦੁਆਰੇ ਜਾ ਕੇ ਵਿਵਚਾਰ ਕਰਦਾ ਸੀ, ਕੁਕਰਮ ਕਰਦਾ ਸੀ, ਪਰ ਐਸੀ ਦ੍ਰਿਸ਼ਟੀ ਪੈ ਗਈ, ਮੇਰਾ ਮਨ ਅੰਦਰੋਂ ਮੁੜ ਗਿਆ, ਮੇਰੇ ਪਾਪ ਕੰਬ ਗਏ ਇਹਨਾਂ ਦੀ ਦ੍ਰਿਸ਼ਟੀ ਨਾਲ, ਕਿ ਅੱਜ ਤੋਂ ਬਾਅਦ ਇਹ ਪਾਪ ਨਹੀਂ ਜ਼ਿੰਦਗੀ 'ਚ ਕਰਨਾ। ਆਖੋ ਭਾਈ ਵਾਹਿਗੁਰੂ, ਇਹ ਪ੍ਰਭੂ ਦੇ ਪਿਆਰਿਆਂ ਦੀ ਦ੍ਰਿਸ਼ਟੀ ਵਿੱਚ ਸ਼ਕਤੀ ਹੁੰਦੀ ਹੈ। ਜਦੋਂ ਅੰਮ੍ਰਿਤ ਦ੍ਰਿਸ਼ਟੀ ਪਾ ਦਿੰਦੇ ਆ ਨਾ ਪ੍ਰਭੂ ਦੇ ਪਿਆਰੇ, ਤਾਂ ਸਾਧ ਸੰਗਤ ਜੀ ਵੱਡੇ ਵੱਡੇ ਪਾਪੀਆਂ ਨੂੰ ਤਾਰ ਦਿੰਦੇ ਆ। ਰਸਨਾ ਤੋਂ ਜੋ ਬਚਨ ਕਰ ਦੇਣ, ਉਹਨਾਂ ਦੇ ਬਚਨ ਦੁਨੀਆ ਦਾ ਭਲਾ ਕਰ ਦਿੰਦੇ ਆ। ਸਾਧ ਸੰਗਤ ਜੀ, ਕੋਈ ਆਪਾਂ ਘਰ ਵਿੱਚ ਜਦੋਂ ਕੋਈ ਨਵਾਂ ਮਕਾਨ ਪੁਆਈਦਾ, ਆਪਾਂ ਇਹ ਬਚਨ ਕਰੀਦਾ ਵੀ ਭਲੇ ਪੁਰਸ਼ ਤੋਂ, ਸਾਧੂਆਂ ਤੋਂ, ਮਹਾਂਪੁਰਖਾਂ ਤੋਂ, ਗੁਰਸਿੱਖਾਂ ਤੋਂ, ਗੁਰਮੁਖਾਂ ਤੋਂ ਘਰ ਦੀ ਨਿਉਂ ਰਖਾਈਏ। ਕਿਉਂ ਰਖਾਈ ਦੀ ਹੈ? ਨਾਮ ਜਪਣ ਵਾਲੇ, ਸੇਵਾ ਕਰਨ ਵਾਲਿਆਂ ਦੇ ਹੱਥ ਪਵਿੱਤਰ ਹੁੰਦੇ ਆ। ਧਾਰਮਿਕ ਗ੍ਰੰਥਾਂ ਦਾ ਫਰਮਾਨ ਹੈ, ਹਸਤੋ ਪਵਿੱਤਰੋ ਯਦੀ ਦਾਨ ਪੁੰਨਿਅੰ, ਪਾਵੋ ਪਵਿੱਤਰੋ ਯਦੀ ਤੀਰਥ ਯਾਤਰਾ, ਵਾਕਿਅੰ ਪਵਿੱਤਰੰ ਯਦੀ ਰਾਮ ਨਾਮੰ, ਹਿਰਦਿਅੰ ਪਵਿੱਤਰੰ ਯਦੀ ਬ੍ਰਹਮ ਨਿਸ਼ਠਾ। ਹੱਥ ਐ ਨਹੀਂ ਪਵਿੱਤਰ ਹੁੰਦੇ ਜਿਵੇਂ ਆਪਾਂ ਸੋਚਦੇ ਹਾਂ, ਹੱਥ ਪਵਿੱਤਰ ਹੁੰਦੇ ਆ ਸੇਵਾ ਕਰਕੇ, ਇੱਟਾਂ ਢੋ ਕੇ, ਸੀਮਿੰਟ ਢੋ ਕੇ, ਝਾੜੂ ਦੇ ਕੇ, ਬਰਤਨ ਮਾਂਜ ਕੇ, ਸੇਵਾ ਕਰਕੇ ਹੱਥ ਪਵਿੱਤਰ ਹੁੰਦੇ, ਉੱਦਾਂ ਹੱਥ ਨਹੀਂ ਪਵਿੱਤਰ ਹੁੰਦੇ ਕਦੇ ਵਾਸਤੇ। ਸਾਧ ਸੰਗਤ ਜੀ, ਰਾਜੇ ਲੋਕਾਂ ਤੋਂ ਲੋਕ ਕਿਉਂ ਨਹੀਂ ਨਿਉਂ ਰਖਾਉਂਦੇ? ਉਹਨਾਂ ਦੇ ਹੱਥ ਸਾਡੇ ਨਾਲੋਂ ਤਾਂ ਹਜ਼ਾਰਾਂ ਗੁਣਾ ਸਾਫ਼ ਅਤੇ ਕੋਮਲ ਹੁੰਦੇ ਹੈ, ਪਰ ਸਾਧੂਆਂ ਤੋਂ ਕਿਉਂ ਰਖਾਈ ਜਾਂਦੀ? ਉਹਨਾਂ ਦੇ ਹੱਥ ਪਵਿੱਤਰ ਹੁੰਦੇ ਹੈ, ਉਹਨਾਂ ਨੇ ਨਾਮ ਜਪ ਜਪ ਕੇ, ਸੇਵਾ ਕਰ ਕਰਕੇ ਹੱਥ ਪਵਿੱਤਰ ਹੋਏ, ਪਵਿੱਤਰ ਕੀਤੇ ਹੁੰਦੇ ਆ। ਹਸਤੋ ਪਵਿੱਤਰੋ ਜਦੀ ਦਾਨ ਪੁੰਨਿਆ, ਜਾਂ ਦਸਾਂ ਨਹੁੰ ਦੀ ਧਰਮ ਦੀ ਕਿਰਤ ਵਿੱਚੋਂ ਦਾਨ ਕਰੇ,
ਲੰਗਰ ਦੀ ਸੇਵਾ ਵਿੱਚ ਆਪਣੀ ਕਿਰਤ ਦਾ ਹਿੱਸਾ ਪਾਵੇ, ਗੁਰੂ ਘਰ ਦੀ ਸੇਵਾ ਵਿੱਚ ਹਿੱਸਾ ਪਾਵੇ, ਕਿਤੇ ਵੀ ਦਾਨ ਪੁੰਨ ਕਰੇ, ਦਾਨ ਕਰੇ, ਪੁੰਨ ਦੇ ਪਵਿੱਤਰ ਕਰਮ ਕਰੇ। ਚੋਰੀ ਤੇ ਯਾਰੀ ਕਰਨ ਵਾਲੇ ਦੇ ਹੱਥ ਸਾਧ ਸੰਗਤ ਜੀ ਮਲੀਨ ਹੁੰਦੇ ਹੈ। ਐਸੇ ਪਾਪੀ ਦੇ ਹੱਥ ਤੋਂ ਕੋਈ ਕੰਮ ਸ਼ੁਰੂ ਕਰਾ ਲਓ, ਕਦੇ ਸਿਰੇ ਨਹੀਂ ਚੜੇਗਾ, ਵਿਘਨ ਪੈ ਜਾਣਗੇ। ਤੇ ਪਵਿੱਤਰ ਹੱਥਾਂ ਤੋਂ ਕੋਈ ਕਾਰਜ ਸ਼ੁਰੂ ਕਰਾ ਲਓ, ਪਰਮੇਸ਼ਰ ਦੀ ਕਿਰਪਾ ਨਾਲ ਸਾਰਾ ਕਾਰਜ ਪੂਰਾ ਹੋਏਗਾ, ਫਤਿਹ ਹੋਏਗਾ। ਇਸ ਕਰਕੇ ਪਵਿੱਤਰ ਹੱਥ ਸੰਤ ਦੇ, ਸਾਧੂ ਦੇ, ਮਹਾਂਪੁਰਖ ਦੇ ਹੱਥ ਜਿਹੜੇ ਵੀ ਕੰਮ ਨੂੰ ਲੱਗ ਜਾਣ, ਉਹ ਕਾਰਜ ਸਿਰੇ ਲੱਗੇਗਾ, ਕਿਉਂਕਿ ਉਹਦੇ ਹੱਥਾਂ ਵਿੱਚ ਪਰਮੇਸ਼ਰ ਦੀ ਕਿਰਪਾ ਦਾ ਵਾਸ ਹੈ। ਹਿਰਦਿਅੰ ਪਵਿੱਤਰੰ ਯਦੀ ਰਾਮ ਨਾਮੰ, ਹਿਰਦਾ ਉਹਦਾ ਇੰਨਾ ਪਵਿੱਤਰ ਹੈ ਕਿ ਅੱਠੇ ਪੈਰ ਉਹਦੇ ਹਿਰਦੇ ਵਿੱਚ ਨਾਮ ਦਾ ਪ੍ਰਵਾਹ ਚੱਲਦਾ। ਮਹਾਂਪੁਰਖ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਜੀ ਕਹਿੰਦੇ ਸਨ ਕਿ ਕੋਈ ਦੁਨੀਆ ਦਾ ਕੰਮ ਲੱਖਾਂ ਹਜ਼ਾਰਾਂ ਬੰਦੇ ਰਲ ਕੇ ਵੀ ਪੂਰਾ ਨਾ ਕਰ ਸਕਣ, ਨਾਮ ਜਪਣ ਵਾਲੇ ਦੇ ਹਿਰਦੇ ਵਿੱਚ ਫੁਰਨਾ ਹੀ ਪੈਦਾ ਹੋ ਜਾਏ ਨਾ, ਫੁਰਨਾ ਹੀ, ਉਹਦੇ ਸੰਕਲਪ ਨਾਲ ਹੀ ਉਹ ਕਾਰਜ ਸਿਰੇ ਹੋ ਜਾਂਦਾ। ਹਿਰਦਾ ਨਾਮ ਜਪ ਜਪ ਕੇ ਪਵਿੱਤਰ ਹੋਇਆ ਹੁੰਦਾ, ਹਿਰਦੇ ਵਿੱਚ ਪ੍ਰਭੂ ਦੇ ਨਾਮ ਦੀ ਸ਼ਕਤੀ ਹੁੰਦੀ ਹੈ, ਇਸ ਕਰਕੇ ਰੱਬ ਦਾ ਉੱਥੇ ਵਾਸ ਹੁੰਦਾ। ਇਸ ਤੋਂ ਅੱਗੇ ਸਾਧ ਸੰਗਤ ਜੀ ਫੇਰ ਹੈ ਚਰਨ, ਜਿੱਥੇ ਸਾਧੂ ਦੇ ਚਰਨ ਪੈ ਜਾਣ ਉਹ ਧਰਤੀ ਵੀ ਧੰਨਤਾ ਦੇ ਯੋਗ ਹੋ ਜਾਂਦੀ ਹੈ। ਅੱਠ ਸੱਠ ਤੀਰਥ ਜਹ ਸਾਧ ਪਗ ਧਰੈ, ਤਹ ਬੈਕੁੰਠ ਜਹ ਨਾਮ ਉਚਰੈ। ਗੁਰੂ ਅਮਰਦਾਸ ਜੀ ਨੂੰ ਕਿਹਾ ਸੀ ਨਾ ਗੁਰੂ ਅੰਗਦ ਦੇਵ ਜੀ ਨੇ, ਪੁਰਖਾ ਗੋਂਦਾ ਖੱਤਰੀ ਆਇਆ, ਇਹ ਜਿਹੜਾ ਬਿਆਸ ਦੇ ਨਗਰ, ਬਿਆਸ ਦਰਿਆ ਦੇ ਕਿਨਾਰੇ ਨਗਰ ਵਸਾਉਂਦਾ, ਭੂਤ ਪ੍ਰੇਤ ਅਵਗਤ ਰੂਹਾਂ ਇਹਦਾ ਨਗਰ ਉਜਾੜ ਦਿੰਦੀਆਂ, ਨਗਰ ਵਸਣ ਨਹੀਂ ਦਿੰਦੀਆਂ, ਨਗਰ ਦੀ ਉਸਾਰੀ ਕਰਕੇ ਛੱਤ ਪਾ ਕੇ ਆਉਂਦਾ, ਸਾਰਾ ਨਗਰ ਰਾਤ ਨੂੰ ਢਾ ਦਿੰਦੇ ਆ ਭੂਤ ਪ੍ਰੇਤ ਅਵਗਤ ਰੂਹਾਂ। ਇਹ ਬਾਰ ਬਾਰ ਬੇਨਤੀਆਂ ਕਰਦਾ, ਇਸ ਕਰਕੇ ਤੁਸੀਂ ਜਾਓ ਆ ਛਟੀ ਲੈ ਜਾਓ, ਉਹ ਨਗਰ ਨੂੰ ਵਸਾਓ, ਹੁਣ ਨਗਰ ਵਸੇਗਾ। ਤੀਜੇ ਪਾਤਸ਼ਾਹ ਜੀ ਦੀ ਕਰਨੀ ਵੇਖੋ, 12 ਸਾਲ ਗੁਰੂ ਅੰਗਦ ਦੇਵ ਜੀ ਦਾ ਇਸ਼ਨਾਨ, 72 ਸਾਲ ਦੀ ਉਮਰ ਵਿੱਚ ਸੱਚੇ ਪਾਤਸ਼ਾਹ ਆਏ, 12 ਸਾਲ 84 ਸਾਲ ਤੱਕ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦਾ ਇਸ਼ਨਾਨ, ਵਸਤਰਾਂ ਦੀ ਸੇਵਾ, ਲੰਗਰਾਂ ਦੀ ਸੇਵਾ। ਅਤੇ ਜਦੋਂ ਧੰਨ ਗੁਰੂ ਅਮਰਦਾਸ ਜੀ ਗਏ ਨਾ, ਗੋਇੰਦਵਾਲ ਸਾਹਿਬ ਪਹਿਲਾਂ ਹੀ ਕਦਮ ਰੱਖਿਆ ਸਾਧ ਸੰਗਤ ਜੀ, ਉੱਥੇ ਅੱਜ ਗੋਇੰਦਵਾਲ ਸਾਹਿਬ ਵਸ ਗਿਆ, ਗੁਰਤੀਰਥ ਬਣ ਗਿਆ। ਇਹ ਤਾਂ ਸਤਿਗੁਰੂ ਦੀ ਕਰਨੀ ਹੈ, ਪਰ ਪੂਰਨ ਪੁਰਖ ਜਿਹੜੀ ਧਰਤੀ 'ਤੇ ਕਦਮ ਰੱਖ ਦਏ ਨਾ, ਆਪਣੇ ਚਰਨ ਪਾ ਦਏ, ਉੱਥੇ ਭਾਗ ਲੱਗ ਜਾਂਦੇ ਆ ਭਾਗ, ਉੱਥੋਂ ਸਾਰੇ ਦੋਸ਼ ਗੁਨਾਹ ਪਾਪ ਦੂਰ ਹੋ ਜਾਂਦੇ ਹੈ, ਉਹ ਧਰਤੀ 68 ਤੀਰਥਾਂ ਦੇ ਤੁੱਲ ਪਵਿੱਤਰ ਹੋ ਜਾਂਦੀ ਹੈ। ਇਉਂ ਸੰਤਾਂ ਦੀ ਕਰਨੀ ਇਸ ਕਰਕੇ ਮਹਾਨ ਹੈ, ਸੰਤ ਵੀ ਐਨ ਪੂਰਾ ਸੂਰਾ ਹੋਏ। ਸਾਧ ਸੰਗਤ ਜੀ, ਜੇ ਆਪਾਂ ਵਿਚਾਰ ਕਰਕੇ ਦੇਖੀਏ ਤਾਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ
ਭਿੰਡਰਾਂ ਵਾਲੇ ਮਹਾਂਪੁਰਖਾਂ ਨਾਲੋਂ ਵੱਡਾ ਸੰਤ ਕੌਣ ਹੋ ਸਕਦਾ ਇਸ ਸਦੀ ਵਿੱਚ, ਜਿਨ੍ਹਾਂ ਨੇ ਜਨਮ ਤੋਂ ਲੈ ਕੇ ਸ਼ਹੀਦ ਹੋਣ ਤੱਕ ਇੰਨਾ ਪਵਿੱਤਰ ਜੀਵਨ ਰੱਖਿਆ। ਆਪਣੇ ਤੋਂ ਤਾਂ ਪਾਪ ਕਿਤੇ ਨਾ ਕਿਤੇ ਹੋ ਜਾਂਦਾ, ਤਾਂ ਜੀਵਨ ਉਹਨਾਂ ਨੇ ਕਦੇ ਕੋਈ ਪਾਪ ਨਹੀਂ ਕੀਤਾ। ਇੰਨਾ ਨਿਰਮਲ ਜੀਵਨ ਸੀ ਉਹਨਾਂ ਮਹਾਂਪੁਰਖਾਂ ਦਾ। ਨਾਲ ਦੇ ਸਿੰਘ ਦੱਸਦੇ ਕਿ ਸੇਵਾ ਸਿਮਰਨ ਭਗਤੀ ਵਿੱਚ ਲੀਨ ਰਹਿਣਾ, ਬੁਰਾ ਸ਼ਬਦ ਨਹੀਂ ਕਦੇ ਕਿਸੇ ਨੂੰ ਬੋਲਣਾ, ਕਿਸੇ ਦਾ ਬੁਰਾ ਨਹੀਂ ਚਿਤਵਣਾ। ਸਤ ਸੰਗਤ ਜੀ, ਉਹਨਾਂ ਦੇ ਮੂੰਹੋਂ ਅੱਜ ਤੱਕ ਕਦੇ ਫਿੱਕਾ ਸ਼ਬਦ ਨਹੀਂ ਕਿਸੇ ਨੇ ਸੁਣਿਆ। ਕਿਸੇ ਨੇ ਬੀਰਸ ਦੇ ਬਚਨ ਜ਼ਰੂਰ ਕਰਦੇ ਸਨ, ਪਰ ਫਿੱਕਾ ਸ਼ਬਦ ਨਹੀਂ ਕਦੇ ਕਿਸੇ ਨੂੰ ਬੋਲਿਆ। ਇੱਕ ਵਾਰੀ ਮੇਰੇ ਸਾਹਮਣੇ ਦਾ ਬਚਨ ਹੈ, ਕਿਸੇ ਸਿੰਘ ਦੀ ਮਹਾਂਪੁਰਸ਼ਾਂ ਕੋਲ ਕਿਸੇ ਸਿੰਘ ਨੇ ਆ ਕੇ ਸ਼ਿਕਾਇਤ ਲਾਈ ਵੀ ਉਹ ਮਹਾਂਪੁਰਖੋ ਆਹ ਕੰਮ ਨਹੀਂ ਕਰਦਾ, ਇਸ ਤਰ੍ਹਾਂ ਡਿਊਟੀ ਨਹੀਂ ਨਿਭਾਉਂਦਾ, ਜ਼ਿੰਮੇਵਾਰੀ ਨਹੀਂ ਪੂਰੀ ਨਿਭਾਉਂਦਾ, ਜੋ ਮੰਗੀ ਉਹ ਦਿੰਦਾ ਨਹੀਂ। ਮਹਾਂਪੁਰਖ ਹੱਸ ਪਏ, ਕਹਿਣ ਲੱਗੇ ਭਾਈ ਚਿੰਤਾ ਨਾ ਕਰ, ਫਿਕਰ ਨਾ ਕਰ, ਸਾਰਾ ਕੁਝ ਇੱਥੇ ਹੀ ਰਹਿ ਜਾਣਾ, ਜੇ ਨਹੀਂ ਕਰਦਾ ਨਹੀਂ ਦਿੰਦਾ ਉਹਦੀ ਮੌਜ ਪਰਮੇਸ਼ਰ ਦੇ ਵਾਹਿਗੁਰੂ ਦੇ ਹੱਥ ਹੈ, ਕਾਰਜ ਸਾਢੇ ਤੀਨ ਹੱਥ ਘਨੀ ਤਾਂ ਪੌਣੇ ਚਾਰ, ਕਹਿੰਦੇ ਲੈ ਕੇ ਤਾਂ ਇੱਥੋਂ ਨਾ ਤੂੰ ਜਾਣਾ ਨਾ ਉਹਨੇ ਜਾਣਾ, ਇੱਥੇ ਰਹਿ ਜਾਣਾ, ਫਿਰ ਚਿੰਤਾ ਕਿਉਂ ਕਰਦਾ, ਫਿਕਰ ਕਿਉਂ ਕਰਦਾ, ਜੇ ਮਹਾਰਾਜ ਨੂੰ ਪਾਏਗਾ ਤੇਰੀ ਪਰਾਰਬਦ ਹੋਏਗੀ, ਤੈਨੂੰ ਮਿਲ ਜਾਏਗਾ, ਜੇ ਨਹੀਂ ਹੋਏਗੀ ਤੇਰੀ ਪਰਾਰਬਦ, ਤੇਰੇ ਕਰਮਾਂ 'ਚ ਲੱਖ ਯਤਨ ਕਰ ਲੈ ਤਾਂ ਵੀ ਨਹੀਂ ਮਿਲਣਾ, ਰੋਸ ਕਿਉਂ ਕਰਦਾ, ਪਰਮੇਸ਼ਰ 'ਤੇ ਭਰੋਸਾ ਰੱਖ। ਉਸ ਸਿੰਘ ਨੂੰ ਵੀ ਕੋਈ ਫਿੱਕਾ ਸ਼ਬਦ ਨਹੀਂ ਅਤੇ ਆਉਣ ਵਾਲੇ ਦੇ ਮਨ ਨੂੰ ਵੀ ਸ਼ਾਂਤੀ ਦੇ ਦਿੱਤੀ। ਇੰਨਾ ਪਵਿੱਤਰ ਜੀਵਨ, ਇੰਨੀ ਨਿਰਮਲ ਕਰਨੀ ਉਹਨਾਂ ਮਹਾਂਪੁਰਖਾਂ ਦੀ। ਕਬੀਰ, ਜੈਸੀ ਉਪਜੀ ਪੇੜ 'ਤੇ ਜੋ ਤੈਸੀ ਨਿਭ ਹੈ ਓੜ, ਹੀਰਾ ਕਿਸਕਾ ਵਾਪਰਾ ਪੁੱਜਹ ਨਾ ਰਤਨ ਕਰੋੜ। ਉਹ ਮਹਾਂਪੁਰਖਾਂ ਦੀ ਯਾਦ ਤੁਸੀਂ ਤਾਜ਼ੀ ਕਰ ਰਹੇ ਹੋ। ਸਤ ਸੰਗਤ ਜੀ, ਮੈਂ ਸਮਾਂ ਨਹੀਂ ਲੈਣਾ, ਪੰਥ ਦਾ ਬਹੁਤ ਹੀ ਪ੍ਰਸਿੱਧ ਢਾਡੀ ਜਥਾ, ਵਿਦਵਾਨ ਢਾਡੀ ਜਥਾ, ਜਿਹੜੇ ਆਪਣੀ ਮਿਸਾਲ ਆਪ ਹਨ, ਗਿਆਨੀ ਤਰਲੋਚਨ ਸਿੰਘ ਜੀ ਭਮੱਦੀ, ਉਹਨਾਂ ਨੇ ਤੁਹਾਡੇ ਸੰਗਤ ਦੇ ਦਰਸ਼ਨ ਕਰਨੇ ਹੈ, ਇਸ ਕਰਕੇ ਜੇ ਮੈਂ ਜ਼ਿਆਦਾ ਸਮਾਂ ਲੈ ਗਿਆ, ਫਿਰ ਆਪਾਂ ਢਾਡੀ ਜਥੇ ਕੋਲੋਂ ਮਹਾਂਪੁਰਖਾਂ ਦੀ ਰਸਨਾ ਤੋਂ ਜੋ ਬਚਨ ਸੁਣਨੇ ਹੈ ਉਹਨਾਂ ਦਾ ਲਾਭ ਲੈਣ ਤੋਂ ਵਾਂਝੇ ਰਹਿ ਜਾਵਾਂਗੇ। ਇਸ ਲਈ ਮੈਂ ਸੀਮਤ ਸਮੇਂ ਵਿੱਚ ਹੀ ਸਤਿਗੁਰੂ ਜੀ ਦੇ ਆਏ ਸ਼੍ਰੀ ਮੁਖ ਵਾਕ ਦੀ ਕਥਾ ਦੀ ਸਮਾਪਤੀ ਕਰਨੀ ਹੈ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਗੁਰਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਸੱਚੇ ਪਾਤਸ਼ਾਹ, ਸੰਸਾਰ ਦੇ ਅੰਦਰ ਹਰ ਮਨੁੱਖ ਦੀ ਕੋਈ ਨਾ ਕੋਈ ਕਾਮਨਾ, ਕੋਈ ਨਾ ਕੋਈ ਇੱਛਾ ਹੁੰਦੀ ਹੈ ਕਿ ਸੱਚੇ ਪਾਤਸ਼ਾਹ, ਕਈ ਵਾਰੀ ਮਨੁੱਖ ਕਦੇ ਕਿਤੋਂ ਜਾ ਕੇ ਕੋਈ ਵਸਤੂ ਦਾਤ ਮੰਗਦਾ, ਕੋਈ ਕਿਤੋਂ ਮੰਗਦਾ, ਕੋਈ ਐਸਾ ਥਾਂ ਹੈ ਜਿੱਥੋਂ ਮਹਾਰਾਜ ਸਾਰੀਆਂ ਦਾਤਾਂ ਮਿਲ ਜਾਣ, ਜਿੱਥੋਂ ਮੰਗ ਕੇ ਇਨਕਾਰ ਨਾ ਹੋਵੇ, ਜਿੱਥੋਂ ਮੰਗਣ ਨਾਲ ਸ਼ਰਮਿੰਦਾ ਨਾ ਹੋਵੇ। ਕਿਉਂ ਸਾਧ ਸੰਗਤ ਜੀ, ਕਿਸੇ ਮਨੁੱਖ ਕੋਲੋਂ ਜਾ ਕੇ ਕੋਈ ਵਸਤੂ ਮੰਗੀਏ
ਜੇ ਤਾਂ ਭਲਾ ਪੁਰਸ਼ ਹੈ ਮਨ ਵਿੱਚ ਦਇਆ ਆ ਗਈ ਦੇ ਦੇਵੇਗਾ, ਅਤੇ ਜੇ ਨਹੀਂ ਉਹਦੇ ਮਨ ਵਿੱਚ ਚੰਗਾ ਖਿਆਲ ਆਇਆ ਉਹਨੇ ਜਵਾਬ ਦੇ ਦੇਣਾ। ਕਈ ਵਾਰੀ ਦਾਤ ਨਹੀਂ ਵੀ ਮਿਲਦੀ, ਅਗਲਾ ਜਵਾਬ ਦੇ ਦਿੰਦਾ, ਅਤੇ ਕਈ ਵਾਰੀ ਮੰਗ ਕੇ ਬੰਦਾ ਸ਼ਰਮਿੰਦਾ ਵੀ ਹੁੰਦਾ। ਇਸ ਕਰਕੇ ਸੱਚੇ ਪਾਤਸ਼ਾਹ ਕੋਈ ਐਸਾ ਜਗ੍ਹਾ, ਐਸੀ ਜਗ੍ਹਾ, ਐਸਾ ਟਿਕਾਣਾ ਦੱਸੋ ਜਿੱਥੋਂ ਹਰ ਦਾਤ ਮਿਲੇ, ਨਿਰਾਸ਼ਾ ਨਾ ਜੀਵ ਜਾਵੇ, ਸ਼ਰਮਿੰਦਾ ਨਾ ਹੋਣਾ ਪਵੇ। ਤਾਂ ਸਤਿਗੁਰੂ ਜੀ ਨੇ ਸਿੱਖਾਂ ਦੀ ਬੇਨਤੀ ਕਰਨ ਤੋਂ ਸ਼ਬਦ ਉਚਾਰੇ ਹਨ। ਸੁਣੋ ਜੋ ਸ਼੍ਰੀ ਮੁਖਵਾਕ ਬਖਸ਼ੇ ਹਨ ਉਹਨਾਂ ਦੀ ਕਥਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਸੋਰਠ ਰਾਗਣੀ ਅੰਦਰ ਧੰਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਪਰਮ ਪਵਿੱਤਰ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ। ਅਬਿਨਾਸੀ ਜੀਵਨ ਕੋ ਦਾਤਾ। ਭਾਈ ਦੁਨੀਆਂ ਦੇ ਅੰਦਰ ਚਾਰ ਤਰ੍ਹਾਂ ਦੇ ਦਾਤੇ ਮੰਨੇ ਆ। ਸਤੀਆ ਮਨ ਸੰਤੋਖ ਉਪਜੈ ਦੇਣੈ ਕੈ ਵਿਚਾਰ, ਦੇ ਮੰਗੈ ਸਹਿਸਾ ਗੂਣਾ ਸੋਭ ਕਰੇ ਸੰਸਾਰ। ਚਾਰ ਤਰ੍ਹਾਂ ਦੇ ਦਾਤੇ ਹੈ। ਇੱਕ ਤਾਂ ਸਾਧ ਸੰਗਤ ਜੀ, ਸਭ ਤੋਂ ਉੱਤਮ, ਸਭ ਤੋਂ ਸ੍ਰੇਸ਼ਟ, ਸਭ ਤੋਂ ਚੰਗੇ ਦਾਤੇ ਉਹ ਹੈ ਜਿਹੜੇ ਮਨ ਵਿੱਚ ਇਹ ਭਾਵਨਾ ਰੱਖਦੇ ਹੈ, ਸ਼ਰਧਾ ਰੱਖਦੇ ਹੈ ਕਿ ਸੱਚੇ ਪਾਤਸ਼ਾਹ ਜੇ ਤੂੰ ਮੇਰੇ ਹੱਥ ਨਾ ਦਿੰਦਾ ਤਾਂ ਮੈਂ ਕਮਾਈ ਕਿੱਥੋਂ ਕਰ ਲੈਣੀ ਸੀ, ਜੇ ਤੂੰ ਮੇਰੇ ਪੈਰ ਨਾ ਲਾਉਂਦਾ ਮੈਂ ਤੁਰ ਕੇ ਕੀ ਕਮਾ ਲੈਣਾ ਸੀ, ਜੇ ਮਹਾਰਾਜ ਤੂੰ ਮੈਨੂੰ ਬੁੱਧੀ ਨਾ ਦਿੰਦਾ, ਅਕਲ ਨਾ ਦਿੰਦਾ, ਮੈਂ ਕਮਲਾ ਝੱਲਾ ਹੋਇਆ ਹੁੰਦਾ ਤਾਂ ਵੀ ਮੈਂ ਦੂਜਿਆਂ ਦੇ ਆਸਰੇ ਤੁਰਿਆ ਫਿਰਨਾ ਹੀ ਸੀ, ਅਤੇ ਮਹਾਰਾਜ ਜੇ ਤੂੰ ਮੈਨੂੰ ਕਿਰਤ ਦਿੱਤੀ ਉਹਦੇ ਵਿੱਚ ਤੂੰ ਬਰਕਤਾਂ ਪਾਈਆਂ, ਜੇ ਨਾ ਪਾਉਂਦਾ ਮੈਨੂੰ ਖਾਣ ਨੂੰ ਰੋਟੀ ਵੀ ਨਾ ਮਿਲਦੀ ਹੁੰਦੀ, ਫਿਰ ਮੇਰਾ ਕਿਹੜਾ ਤੇਰੇ 'ਤੇ ਜ਼ੋਰ ਸੀ। ਇਸ ਕਰਕੇ ਸੱਚੇ ਪਾਤਸ਼ਾਹ ਤੂੰ ਹੱਥ ਵੀ ਦਿੱਤੇ, ਪੈਰ ਵੀ ਦਿੱਤੇ, ਅਕਲ ਵੀ ਦਿੱਤੀ, ਸਾਧਨ ਵੀ ਦਿੱਤੇ, ਔਰ ਕਿਰਤ ਦੇ ਵਿੱਚ ਬਰਕਤ ਵੀ ਤੂੰ ਪਾਈ, ਫਿਰ ਮੈਂ ਕੌਣ ਹੈ ਦੇਣ ਵਾਲਾ? ਦੇਣ ਵਾਲਾ ਤਾਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੀ ਹੈ ਨਾ। ਮੈਂ ਤਾਂ ਇੱਕ ਵਿੱਚ ਛੋਟਾ ਜਿਹਾ ਸਾਧਨ ਹੈ, ਦਾਤਾਂ ਵੀ ਤੇਰੀਆਂ, ਦਵਾਉਣ ਵਾਲਾ ਵੀ ਤੂੰ ਹੈ। ਇਸ ਕਰਕੇ ਮਹਾਰਾਜ ਇਹ ਜਿਹੜੀ ਦਾਤ ਮੈਂ ਦੇ ਵੀ ਰਿਹਾ, ਮੇਰੇ ਕੋਲੋਂ ਤੂੰ ਦਵਾ ਰਿਹਾ, ਇਹ ਵੀ ਮੈਂ ਤੈਨੂੰ ਹੀ ਅਰਪਿਤ ਕਰ ਰਿਹਾ। ਐਸੇ ਦਾਤੇ ਜਿਹੜੇ ਕੋਈ ਆਸਾਨ ਨਹੀਂ ਕਰਦੇ, ਬਲਕਿ ਸ਼ੁਕਰਾਨਾ ਕਰਦੇ ਆ ਕਿ ਮਹਾਰਾਜ ਮੇਰਾ ਭਲਾ ਹੋ ਗਿਆ। ਕੋਈ ਗੁਰਸਿੱਖ, ਕੋਈ ਗੁਰਮੁਖ, ਕੋਈ ਸਾਧੂ, ਕੋਈ ਲੋੜਵੰਦ ਮੇਰੇ ਕੋਲ ਚੱਲ ਕੇ ਆਇਆ, ਤੂੰ ਕਿਰਪਾ ਕੀਤੀ ਹੈ, ਜੇ ਤੂੰ ਨਾ ਭੇਜਦਾ ਤਾਂ ਮੇਰੇ ਕੋਲੋਂ ਸੇਵਾ ਕਿੱਥੋਂ ਹੋਣੀ ਸੀ। ਉਹ ਇਸ ਤਰ੍ਹਾਂ ਦਾਨ ਕਰਕੇ, ਸੇਵਾ ਕਰਕੇ ਸ਼ੁਕਰਾਨਾ ਕਰਦੇ ਆ ਪਰਮਾਤਮਾ ਦਾ ਕਿ ਮਹਾਰਾਜ ਤੇਰਾ ਕੋਟ ਕੋਟ ਸ਼ੁਕਰਾਨਾ ਹੈ। ਨਹੀਂ ਤਾਂ ਮਹਾਂਪੁਰਖਾਂ ਨੂੰ ਆ ਕੇ ਬੜੇ ਕਹਿ ਦਿੰਦੇ ਆ ਜੀ, ਦਾਨ ਦੇ ਦਿੰਦੇ ਆ, ਮਾਇਆ ਦੇ ਦਿੰਦੇ ਆ, ਸਾਡਾ ਇੱਥੇ ਨਾਂ ਲਿਖ ਦਿਓ, ਫਲਾਨੇ ਦਾਨੀ ਨੇ ਇੰਨਾ ਦਾਨ ਕੀਤਾ। ਸੰਤ ਬਾਬਾ ਹਰਬੰਸ ਸਿੰਘ ਜੀ ਪੰਥ ਰਤਨਕਾਰ ਸੇਵਾ ਦਿੱਲੀ ਵਾਲੇ, ਉਹਨਾਂ ਕੋਲ ਇੱਕ ਸ਼ਾਹੂਕਾਰ ਆਇਆ, ਬੜਾ ਅਮੀਰ ਧਨਾੜ। ਪਮੰਦੀ ਸਾਹਿਬ ਉੱਤੇ ਆ ਜਾਓ ਆਪ ਜੀ, ਵਿਦਵਾਨ ਪੁਰਸ਼ ਹੋ। ਸੰਤਾਂ ਨੂੰ ਕਹਿਣ ਲੱਗਾ, ਆਪ ਉਹਨਾਂ ਨੇ ਬਚਨ ਸੁਣਾਇਆ, ਦਿੱਲੀ ਗੁਰਦੁਆਰਾ ਬੰਗਲਾ ਸਾਹਿਬ ਦੀ ਸੇਵਾ ਚੱਲਦੀ ਸੀ।
ਸੰਤਾਂ ਨੂੰ ਕਹਿਣ ਲੱਗਾ ਜੀ ਦੱਸੋ ਕਿੰਨੀ ਸੇਵਾ ਦਿਆਂ, ਕਿੰਨੀ ਮਾਇਆ ਦਿਆਂ, ਕਿੰਨਾ ਸੋਨਾ ਦਿਆਂ, ਤੁਸੀਂ ਦੱਸੋ। ਜਿੰਨੀ ਮਾਇਆ ਕਹੋਗੇ, ਕਰੋੜਾਂ ਰੁਪਇਆ ਚਾਹੀਦਾ ਹੁਣੇ ਚੈੱਕ ਕੱਟ ਦਿੰਦਾ, ਜਿੰਨਾ ਸੋਨਾ ਚਾਹੀਦਾ ਉਨਾ ਹੀ ਦੇ ਦਿੰਦਾ। ਮਹਾਂਪੁਰਖ ਚੁੱਪ ਕਰ ਗਏ, ਕਿਉਂਕਿ ਉਹਨਾਂ ਨੇ ਧੰਨ ਬਾਬਾ ਗੁਰਮੁਖ ਸਿੰਘ ਜੀ ਦੀ ਸੰਗਤ ਕੀਤੀ, ਬੜੇ ਗੰਭੀਰ ਜੀਵਨ ਵਾਲੇ ਸਨ। ਫਿਰ ਉਹਨਾਂ ਨੇ, ਉਹ ਪ੍ਰੇਮੀ ਨੇ ਫਿਰ ਦੁਬਾਰਾ ਗੱਲ ਦੁਹਰਾ ਤੀ, ਤੀਜੀ ਵਾਰੀ ਫਿਰ ਬੋਲ ਪਿਆ। ਬਾਬਾ ਜੀ ਕਹਿਣ ਲੱਗੇ, ਗੁਰਮੁਖਾ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਦੀ ਇੰਨੀ ਕਿਰਪਾ ਨਾ, ਇੰਨੀ ਕਿਰਪਾ, ਜਿੰਨੀ ਸੰਗਤ ਅੱਜ ਇੱਥੇ ਸੇਵਾ ਵਿੱਚ ਆਈ ਹੈ ਨਾ, ਇਸ ਸੰਗਤ ਦਾ 24 ਘੰਟੇ ਲੋਹਾਂ ਦੇ ਥੱਲੇ ਬਾਲਣ ਦੀ ਥਾਂ ਰੁਪਏ ਬਾਲ ਬਾਲ ਕੇ ਪ੍ਰਸ਼ਾਦੇ ਪਕਾਈ ਜਾਈਏ ਤਾਂ ਵੀ ਨਹੀਂ ਮਾਇਆ ਮੁੱਕਦੀ ਸਾਡੇ ਕੋਲੇ। ਇੰਨੀ ਮਾਇਆ ਗੁਰੂ ਸਾਹਿਬ ਨੇ ਦਿੱਤੀ ਹੈ, ਤੂੰ ਕੌਣ ਹੈ ਸਾਨੂੰ ਦੇਣ ਵਾਲਾ, ਤੇਰੇ ਕੋਲੇ ਦੇਣ ਨੂੰ ਹੈ ਹੀ ਕੀ ਹੈ। ਤੂੰ ਇਹ ਕਹਿ ਵੀ ਬਾਬਾ ਜੀ ਮਹਾਰਾਜ ਸਾਹਿਬ ਨੇ ਮੈਨੂੰ ਇੰਨੀ ਕੁ ਦਾਤ ਬਖਸ਼ੀ ਹੈ, ਮੇਰੀ ਇੰਨੀ ਕੁ ਸੇਵਾ ਵਿੱਚ ਲਾ ਕੇ ਸਫਲੀ ਕਰ ਦਿਓ, ਇਹ ਸੇਵਾ ਵਿੱਚ ਮੇਰਾ ਤੁੱਛ ਜਿਹਾ ਹਿੱਸਾ ਪਾ ਲਓ, ਮੇਰੀ ਬੇਨਤੀ ਪ੍ਰਵਾਨ ਕਰੋ। ਕਹਿੰਦੇ ਦਿੱਤਾ ਤੈਨੂੰ ਦਾਤੇ ਨੇ ਤਾਂ ਹੰਕਾਰ ਕਿਹੜੀ ਗੱਲ ਦਾ ਤੂੰ ਕਰਦਾ। ਕਹਿੰਦੇ ਜੇ ਸੇਵਾ ਕਰਨੀ ਆ ਟੋਕਰੀਆਂ ਚੁੱਕ ਕੇ, 5 ਟੋਕਰੀਆਂ ਚੁੱਕ ਕੇ ਰੇਤੇ ਦੀਆਂ ਜਿੱਥੇ ਸੀਮਿੰਟ ਰਲਾਉਂਦੇ ਉੱਥੇ ਪਾ ਦੇ, ਤੇਰਾ ਜੀਵਨ ਸਫਲਾ ਹੋਜੂ, ਮਾਇਆ ਦੀ ਤੇਰੀ ਦੀ ਸਾਨੂੰ ਲੋੜ ਨਹੀਂ। ਸੋ ਸਾਧ ਸੰਗਤ ਜੀ, ਕਈ ਵਾਰੀ ਬੰਦਾ ਮਾਣ ਕਰ ਬਹਿੰਦਾ, ਹੰਕਾਰ ਕਰ ਬਹਿੰਦਾ, ਇਸ ਕਰਕੇ ਧੰਨਤਾ ਦੇ ਯੋਗ ਉਹ ਦਾਤੇ ਹੈ ਜਿਹੜੇ ਇਹ ਮਨ ਵਿੱਚ ਸਮਝਦੇ ਆ, ਮਹਾਰਾਜ ਤੇਰਾ ਦੀਆ ਤੁਝੇ ਕਿਆ ਅਰਪੂ, ਤੇਰਾ ਦਿੱਤਾ ਮੈਂ ਕੀ ਹਾਂ ਤੈਨੂੰ ਦੇਣ ਵਾਲਾ, ਦੇਣ ਵਾਲਾ ਵੀ ਤੂੰ ਹੀ, ਲੈਣ ਵਾਲਾ ਵੀ ਤੂੰ, ਮੇਰਾ ਕੀ ਇਹਦੇ ਵਿੱਚ ਮੇਰਾ ਰੋਲ ਹੈ, ਮੇਰਾ ਕੀ ਯੋਗਦਾਨ ਹੈ। ਮਹਾਰਾਜ ਤੂੰ ਆਪ ਹੀ ਦਾਤਾ ਹੋ ਕਰਕੇ ਮੈਨੂੰ ਦਾਤ ਦਿੱਤੀ, ਆਪ ਹੀ ਲੈਣ ਵਾਲਾ ਹੋ ਕੇ ਲੈ ਰਿਹਾ, ਇਹ ਸਭ ਤੋਂ ਉੱਤਮ ਦਰਜੇ ਦੇ ਦਾਤੇ ਹੈ। ਕੋਈ ਮਨ ਵਿੱਚ ਇੱਛਾ ਨਹੀਂ ਰੱਖਣੀ ਇਹਨਾਂ ਨੂੰ, ਸਤੀਆ ਮਨ ਸੰਤੋਖ ਉਪਜੈ, ਸੰਤੋਖੀ ਦਾਤੇ, ਸਤੀਆ ਮਨ ਸੰਤੋਖ ਉਪਜੈ, ਦੇਣਾ ਕੈ ਵਿਚਾਰ। ਦੂਜੇ ਦਰਜੇ ਦੇ ਜਿਹੜੇ ਦਾਨ ਦੇਣ ਦੀ ਵਿਚਾਰ ਵਿੱਚ ਹੀ ਲੱਗੇ ਰਹਿੰਦੇ ਵੀ ਅੱਜ ਇੰਨਾ ਦਿੱਤਾ, ਕੱਲ੍ਹ ਨੂੰ ਇੰਨਾ ਦੇਣਾ, ਪਰਸੋਂ ਨੂੰ ਇੰਨਾ, ਇੰਨੇ ਚੈੱਕ ਕੱਟ ਦਿੱਤੇ ਇੰਨੇ ਕੱਟਣੇ ਆ, ਜਾਂ ਇੰਨੀ ਦੇਤੀ ਇੰਨੇ ਦੇਣੇ। ਸਤੀਆ ਮਨ ਸੰਤੋਖ ਉਪਜੈ, ਦੇਣਾ ਕੈ ਵਿਚਾਰ, ਦੇ ਮੰਗੈ ਸਹਿਸਾ ਗੁਣਾ। ਦੇਣਾ 1 ਰੁਪਈਆ, ਮੰਗ ਲੈਣਾ 1000 ਰੁਪਈਆ, 100 ਗੁਣਾ ਵੱਧ ਮੰਗਣਾ। ਸੇਵਾ ਥੋੜ੍ਹੀ ਮੰਗਣ ਬਹੁਤਾ, ਮਹਿਲ ਨਾ ਪਾਵੇ ਕਹਿਤੋਂ ਬਹੁਤਾ। ਸੰਤ ਬਾਬਾ ਕਰਤਾਰ ਸਿੰਘ ਜੀ ਬਿਲਾਸ ਵਿੱਚ ਬਚਨ ਕਿਹਾ ਕਰਦੇ ਖਾਲਸਾ ਜੀ, ਕਹਿੰਦੇ ਧੇਲੀ ਦੇ ਕੇ ਹਵੇਲੀ ਮੰਗ ਲੈਣੀ, ਗੰਢਾ ਦੇ ਕੇ ਸੰਡਾ ਮੰਗ ਲੈਣਾ। ਇੱਕ ਸਾਖੀ ਉਹ ਸੁਣਾਇਆ ਕਰਦੇ, ਕਹਿੰਦੇ ਇੱਕ ਮਾਈ ਸੀ, ਉਸ ਮਾਈ ਨੇ ਕਿਸੇ ਭਲੇ ਪੁਰਸ਼ ਨੂੰ ਪੁੱਛਿਆ ਜੀ ਮੇਰਾ ਉਧਾਰ ਹੋ ਸਕਦਾ। ਕਹਿਣ ਲੱਗੇ ਮਾਈ ਤੂੰ ਨਾਮ ਤਾਂ ਨਹੀਂ ਜਪਿਆ, ਜੇ ਤੂੰ ਦਾਨ ਕਰ ਦਵੇਂ ਥੋੜ੍ਹਾ ਬਹੁਤਾ ਤਾਂ ਸਵਰਗਾਂ 'ਚ ਤੇਰਾ ਵਾਸਾ ਹੋ ਸਕਦਾ। ਕਹਿਣ ਲੱਗੇ ਜੀ ਕੀ ਦਾਨ ਕਰਾਂ? ਕਹਿਣ ਲੱਗੇ ਕਿਸੇ ਸਾਧੂ ਨੂੰ ਭੋਜਨ ਛਕਾ ਦੇ, ਪ੍ਰਸ਼ਾਦਾ ਛਕਾ ਦੇ, ਤੇਰਾ ਭਲਾ ਹੋ ਜਾਏਗਾ।
ਮਾਈ ਘਰ ਵਿੱਚ ਆਈ ਸਾਧ ਸੰਗਤ ਜੀ, ਸਾਧੂ ਨੂੰ ਨਿਉਂਦਾ ਦੇਤਾ ਵੀ ਇਸ ਦਿਨ ਆ ਕੇ ਮੇਰੇ ਘਰ ਵਿੱਚ ਪ੍ਰਸ਼ਾਦਾ ਛਕਿਓ। ਸਾਧ ਸੰਗਤ ਜੀ, ਪੁਰਾਣੇ ਛੋਲੇ ਜਿਨ੍ਹਾਂ ਦੇ ਵਿੱਚ ਜੀਅ ਜੰਤ ਪਏ ਹੋਏ ਸਨ, ਢੋਰਾ ਲੱਗਿਆ ਹੋਇਆ ਸੀ, ਚੱਕੀ ਨਾਲ ਪੀਸ ਲਏ, ਛੋਲਿਆਂ ਦਾ ਸੁੱਕਿਆ ਜਿਹਾ ਪ੍ਰਸ਼ਾਦਾ ਬਣਾ ਲਿਆ ਅਤੇ ਜਦੋਂ ਸੰਤ ਜੀ ਆਏ, ਹੱਥ ਧੁਆ ਕੇ ਪ੍ਰਸ਼ਾਦਾ ਉੱਤੇ ਹੱਥਾਂ 'ਤੇ ਰੱਖ ਦਿੱਤਾ, ਨਾਲ ਥੋੜ੍ਹਾ ਲੱਸੀ ਰੱਖ ਦਿੱਤੀ, ਕਹਿਣ ਲੱਗੀ ਜੀ ਛਕੋ ਪ੍ਰਸ਼ਾਦਾ। ਉਹ ਸੰਤ ਸਾਧ ਸਿੰਘ ਜੀ ਪ੍ਰਸ਼ਾਦਾ ਛਕਣ ਲੱਗਾ ਨਾ, ਜਦੋਂ ਬੁਰਕੀ ਤੋੜ ਕੇ ਮੂੰਹ ਵਿੱਚ ਪਾਈ, ਉਹ ਸੁੱਕਾ ਜਿਹਾ ਪ੍ਰਸ਼ਾਦਾ, ਫਿਰ ਛੋਲੇ ਖੁਸ਼ਕ ਹੁੰਦੇ ਆ, ਨਾ ਅੰਦਰ ਜਾਵੇ ਨਾ ਬਾਹਰ, ਸੰਤ ਦੀ ਬੁਰੀ ਹਾਲਤ, ਮਾਤਾ ਕੋਠੇ 'ਤੇ ਚੜ੍ਹ ਗਈ। ਤਾਂ ਕੀ ਹੋਇਆ, ਸੰਤ ਨੇ ਵੇਖਿਆ ਵੀ ਇੱਥੇ ਕੋਈ ਵਸਤੂ ਹੈ, ਉਹਨੇ ਬਾਰੀਆਂ ਬੂਰੀਆਂ ਫਰੋਲੀਆਂ, ਮੱਖਣ ਦਾ ਕੁੱਜਾ ਭਰਿਆ ਹੋਇਆ ਸੰਤ ਨੇ ਚੁੱਕ ਕੇ ਅੱਗੇ ਰੱਖ ਲਿਆ। ਕਹਿੰਦਾ ਮਾਈ ਬੜੀ ਸੂਮ ਹੈ, ਸੁੱਕੀ ਰੋਟੀ ਛੋਲਿਆਂ ਦੀ ਦੇ ਗਈ, ਨਾ ਲੂਣ ਨਾ ਕੋਈ ਮਿਰਚ ਮਸਾਲਾ, ਕੁੱਜਾ ਲੁਕੋ ਕੇ ਰੱਖਿਆ, ਸਾਰਾ ਹੀ ਮੱਖਣ ਸਪੇਟ ਗਿਆ। ਮਾਈ ਕੋਠੇ 'ਤੇ ਚੜ੍ਹ ਕੇ ਵੇਖਦੀ ਹੈ ਵੀ ਭਗਵਾਨ ਨਹੀਂ ਆਏ, ਮੈਂ ਦਾਨ ਕੀਤਾ। ਅਤੇ ਸੰਤ ਖਾ ਖੂ ਕੇ ਮੱਖਣ ਮਸ਼ਹਿਰਿਆਂ 'ਤੇ ਫੇਰ ਕੇ ਹੱਥ ਬਾਹਰ ਆਇਆ, ਮਾਈ ਨੂੰ ਕਹਿੰਦੀ ਮਾਤਾ ਕੀ ਵੇਖਣਾ, ਕੀ ਵੇਖਦੀ ਹੈ? ਕਹਿਣ ਲੱਗੀ ਸੰਤ ਜੀ, ਮੈਂ ਤੈਨੂੰ ਪ੍ਰਸ਼ਾਦਾ ਛਕਾਇਆ, ਪੁੰਨ ਕੀਤਾ, ਮੈਂ ਵੇਖਦੀ ਹਾਂ, ਮੈਨੂੰ ਸਵਰਗਾਂ 'ਚੋਂ ਬਵਾਨ ਨਹੀਂ ਅਜੇ ਲੈਣ ਆਏ। ਉਹ ਸੰਤ ਕਹਿੰਦਾ ਮਾਤਾ, ਤੇਰੇ ਵਰਗੀ ਦਾਨਣ ਅਤੇ ਮੇਰੇ ਵਰਗਾ ਸੰਤੋਖੀ ਖਾਣ ਵਾਲਾ ਹੋਵੇ ਤਾਂ ਤੂੰ ਜ਼ਰੂਰ ਸਵਰਗਾਂ ਨੂੰ ਜਾਵੇਂਗੀ। ਐਰਣ ਦੀ ਚੋਰੀ ਕਰੇ, ਸੂਈ ਕਰਦੀ ਦਾਨ, ਕੋਠੇ ਚੜ੍ਹ ਕੇ ਵੇਖਦੀ ਕਿੱਧਰੋਂ ਆਉਣ ਬਿਬਾਨ, ਚੋਰੀ ਕੀਤੀ ਤੂੰ ਗੁਆਂਢੀਆਂ ਦੇ ਘਰੋਂ ਅਤੇ ਦਾਨ ਸੂਈ ਜਿੰਨਾ ਵੀ ਨਹੀਂ ਕੀਤਾ, ਅਤੇ ਮੇਰੇ ਵਰਗਾ ਸੰਤੋਖੀ ਹੋਵੇ, ਤੇਰੇ ਵਰਗਾ ਕੋਈ ਦਾਨ ਕਰ, ਫਿਰ ਜ਼ਰੂਰ ਹੀ ਬਵਾਨ ਲੈਣ ਆਉਣਗੇ, ਥੱਲੇ ਆ ਜਾ, ਬਵਾਨ ਬਵੂਨ ਨਹੀਂ ਆਉਣੇ ਤੈਨੂੰ ਲੈਣ, ਮੈਂ ਵੀ ਖਾਣ ਪੀਣ ਵਾਲਾ ਹੀ ਹੈ, ਮੈਂ ਵੀ ਕੋਈ ਸੰਤ ਸੁੰਤ ਨਹੀਂ, ਸਿਰਫ ਲਿਬਾਸ ਹੀ ਪਾਇਆ ਛਕਣ ਚੁਕਾਉਣ ਵਾਸਤੇ। ਸੋ ਸਾਧ ਸੰਗਤ ਜੀ, ਐਸੇ ਵੀ ਦਾਤੇ ਹੁੰਦੇ ਆ। ਸੋ ਦੇਣਾ ਥੋੜ੍ਹਾ ਮੰਗਣਾ ਜ਼ਿਆਦਾ, ਸੇਵਾ ਥੋੜ੍ਹੀ ਮੰਗਣ ਬਹੁਤਾ, ਮਹਿਲ ਨਾ ਪਾਵੇ ਕਹਿਤੋ ਬਹੁਤਾ, ਸੋਭ ਕਰੇ ਸੰਸਾਰ। ਚੌਥੇ ਦਰਜੇ ਦੇ ਦਾਨ ਇਸੇ ਲਈ ਦੇਣਾ, ਮੇਰੀ ਸ਼ੋਭਾ ਹੋਵੇ, ਅਨਾਊਂਸਮੈਂਟ ਹੋਵੇ। ਉਹ ਇੱਕ ਨਗਰ ਦੇ ਵਿੱਚ ਇੱਕ ਕੋਈ ਬਜ਼ੁਰਗ ਗਿਆ, ਉਹਨੇ 10 ਰੁਪਏ ਦਿੱਤੇ, ਗ੍ਰੰਥੀ ਸਿੰਘ ਨੇ ਰੱਖ ਲਏ ਲਿਖ ਕੇ, ਅਨਾਊਂਸਮੈਂਟ ਨਹੀਂ ਕੀਤੀ। ਉਹ ਜੀ ਦੂਜੇ ਦਿਨ ਆ ਕੇ ਲਾਲ ਪੀਲਾ ਹੋ ਗਿਆ ਗ੍ਰੰਥੀ ਸਿੰਘ ਨਾਲ, ਤੈਨੂੰ 10 ਰੁਪਏ ਦਿੱਤੇ, ਤੂੰ ਮੇਰੀ ਅਨਾਊਂਸਮੈਂਟ ਕਰਕੇ ਕਿਉਂ ਨਹੀਂ ਦੱਸਿਆ ਵੀ ਮੈਂ 10 ਰੁਪਏ ਦੇ ਕੇ ਗਿਆ ਗੁਰਦੁਆਰੇ? ਉਹ ਤਾਂ ਗ੍ਰੰਥੀ ਸਿੰਘ ਦੇ ਮਗਰ ਹੱਥ ਧੋ ਕੇ ਪੈ ਗਿਆ। ਉਹ ਗ੍ਰੰਥੀ ਸਿੰਘ ਵਿਚਾਰਾ ਹੱਥ ਜੋੜੀ ਜਾਵੇ ਵੀ ਬਾਬਾ ਜੀ ਮੈਨੂੰ ਮਾਫ਼ ਕਰ ਦਿਉ, ਕਹਿੰਦਾ ਉਨਾ ਚਿਰ ਨਹੀਂ ਮਾਫ਼ ਕਰਦਾ ਜਿੰਨਾ ਚਿਰ ਤੂੰ ਸਪੀਕਰ ਲਾ ਕੇ ਆਵਾਜ਼ ਨਹੀਂ ਦਿੰਦਾ ਲੋਕਾਂ ਨੂੰ। ਆਵਾਜ਼ ਦਵਾ ਕੇ ਫੇਰ ਘਰੇ ਆਇਆ, ਇਹੋ ਜਿਹੇ ਵੀ ਦਾਤੇ ਹੁੰਦੇ ਆ। ਸੋ ਸਾਧ ਸੰਗਤ ਜੀ, ਸ਼ੋਭਾ ਲਈ ਦਾਨ ਕਰਨਾ ਵੀ ਮੇਰੀ ਦੁਨੀਆ ਵਿੱਚ ਜਸ ਹੋ, ਇਹ ਦੁਨੀਆ 'ਚ 4 ਕਿਸਮ ਦੇ ਦਾਤੇ ਹੈ, ਪਰ ਪਰਮੇਸ਼ਰ ਇਹੋ ਜਿਹਾ ਦਾਤਾ ਨਹੀਂ। ਅਬਨਾਸੀ ਜੀਵਨ ਕੋ ਦਾਤਾ, ਪਰਮੇਸ਼ਰ ਹਰ ਜੀਵ ਨੂੰ ਦਾਤਾਂ ਦੇਣ ਵਾਲਾ, ਜਿਨ੍ਹਾਂ ਦਾ ਕੋਈ ਨਹੀਂ ਉਹਨਾਂ ਨੂੰ ਵੀ ਰੱਬ ਦਿੰਦਾ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਨਾਸ ਤੋਂ ਰਹਿਤ ਪਰਮੇਸ਼ਰ ਤ੍ਰੈ ਕਾਲ ਅਵਾਦ ਅਤਵੰਗ ਸਤ ਅਤਵੰਗ। ਪਰਮੇਸ਼ਰ ਦਾ ਨਾਸ ਨਹੀਂ, ਸਾਡਾ ਨਾਸ ਹੈ।
ਇਸ ਕਰਕੇ ਵਾਹਿਗੁਰੂ ਹੀ ਸਭ ਤੋਂ ਵੱਡਾ ਦਾਤਾ, ਦੇਦਾ ਦੇ ਲੈਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਭਾਈ ਜਦੋਂ ਮੰਗੀਏ ਮਨੁੱਖਾਂ ਕੋਲੋਂ ਨਾ ਮੰਗੀਏ, ਆਪਣੇ ਸਤਿਗੁਰੂ ਤੋਂ ਜਾਂ ਪਰਮੇਸ਼ਰ ਤੋਂ ਵਾਹਿਗੁਰੂ ਤੋਂ ਮੰਗੀਏ। ਸਾਧ ਸੰਗਤ ਜੀ ਧਾਰਮਿਕ ਗ੍ਰੰਥਾਂ ਦੇ ਵਿੱਚ ਇਹ ਗੱਲ ਲਿਖੀ ਹੋਈ ਹੈ, ਕਹਿੰਦੇ ਬੰਦੇ ਨੂੰ ਪਹਿਲਾਂ ਜੇ ਕੋਈ ਵਸਤੂ ਦੀ ਲੋੜ ਹੋਵੇ ਉਹਦਾ ਹੱਕ ਹੈ ਆਪਣੇ ਮਾਂ ਬਾਪ ਤੋਂ ਮੰਗੇ, ਇਹ ਉਹਦਾ ਅਧਿਕਾਰ ਹੈ। ਜੇ ਮਾਂ ਬਾਪ ਨਹੀਂ ਦਿੰਦੇ ਫਿਰ ਸਾਧ ਸੰਗਤ ਜੀ ਨਗਰ ਦੇ ਜੋ ਸਰਪੰਚ ਹੋਣ ਜਾਂ ਸਮੇਂ ਦੇ ਕੋਈ ਮੁਖੀ ਹੋਣ ਉਹਨਾਂ ਨੂੰ ਜਾ ਕੇ ਰਜੋਈ ਕਰਨੀ। ਜੇ ਕਹਿੰਦੇ ਉਹ ਵੀ ਜਵਾਬ ਦੇਵੇ ਫਿਰ ਸਮੇਂ ਦੇ ਰਾਜੇ ਕੋਲੋਂ ਜਾ ਕੇ ਮੰਗਣਾ ਵੀ ਆਹ ਮੇਰਾ ਕੰਮ ਹੈ, ਆਹ ਮੈਨੂੰ ਲੋੜ ਹੈ, ਇਹ ਹੱਕ ਦਿੱਤੇ ਹੋਏ ਹੈ। ਕਹਿੰਦੇ ਜਦੋਂ ਚਾਰੇ ਥਾਵਾਂ ਤੋਂ ਜਵਾਬ, ਤਿੰਨੇ ਥਾਵਾਂ ਤੋਂ ਜਵਾਬ ਮਿਲ ਜਾਏ ਫਿਰ ਪਰਮੇਸ਼ਰ ਤੋਂ ਮੰਗੇ, ਫਿਰ ਨਾ ਦੁਬਾਰਾ ਕਿਸੇ ਦੇ ਦਰ 'ਤੇ ਜਾਵੇ। ਇਹ ਧਰਮ ਸ਼ਾਸਤਰਾਂ ਦੇ ਨਿਯਮ ਬਣੇ ਹੋਏ ਆ ਵੀ ਰੱਬ ਤੋਂ ਮੰਗੇ ਫਿਰ ਬੰਦਿਆਂ ਵੱਲ ਨਾ ਵੇਖੇ, ਫਿਰ ਰੱਬ ਕਾਜ ਸਵਾਰਦਾ, ਫਿਰ ਹੋਰ ਕੋਈ ਕਾਜ ਨਹੀਂ ਸਵਾਰੇਗਾ ਤੁਹਾਡਾ। ਇਸ ਕਰਕੇ ਦਾਤਾ ਉਹ ਨਾ ਮੰਗੀਏ ਫਿਰ ਮੰਗਣ ਜਾਈਏ, ਉਹ ਦਾਤੇ ਕੋਲੋਂ ਜਾ ਕੇ ਨਾ ਮੰਗ ਜਿੱਥੇ ਦੁਬਾਰਾ ਦੁਬਾਰਾ ਮੰਗਣਾ ਪਵੇ, ਇੱਕੋ ਵਾਰੀ ਵਾਹਿਗੁਰੂ ਕੋਲੋਂ ਮੰਗ ਲੈ ਜਿਵੇਂ ਧੰਨੇ ਨੇ ਮੰਗਿਆ, ਨਾਮਦੇਵ ਨੇ ਮੰਗਿਆ, ਕਬੀਰ ਜੀ ਨੇ ਮੰਗਿਆ। ਕਬੀਰ ਜੀ ਨੇ ਕਿਹਾ ਸੀ ਨਾ, ਭੁੱਖੇ ਭਗਤ ਨਾ ਕੀਜੈ ਜੈ ਮਾਲਾ ਆਪਣੀ ਲੀਜੈ, ਹੋ ਮੰਗੋ ਸੰਤਨ ਰੇਨਾ ਮੈਂ ਨਾ ਹੀ ਕਿਸੀ ਕਾ ਦੇਨਾ, ਮਾਧੋ ਕੈਸੀ ਬਣੇ ਤੁਮ ਸੰਗੇ, ਆਪ ਨਾ ਦੇਹੋ ਤਾਂ ਲੇਵੋ ਮੰਗੇ। ਕਹਿੰਦਾ ਰੱਬਾ ਜੇ ਤੂੰ ਆਪ ਨਹੀਂ ਨਾ ਦਿੰਦਾ ਫਿਰ ਮੈਂ ਮੰਗਣਾ ਮੇਰਾ ਹੱਕ ਹੈ, ਮੈਂ ਮੰਗ ਕੇ ਲਊਂ ਤੇਰੇ ਕੋਲੋਂ। ਅੱਧ ਸਿਰ ਮੰਗੋ ਦਾਲੇ ਮੋਕੋ ਦੋਨੋ ਵਕਤ ਜਿਵਾਲੇ, ਖਾਟ ਮੰਗੋ ਚੌਪਾਈ ਸਿਰਹਾਨਾ ਅਬਰ ਤੁਲਾਈ, ਉਪਰ ਕੋ ਮੰਗੋ ਖਿੰਦਾ ਤੇਰੀ ਭਗਤ ਕਰੇ ਜਨ ਥਿੰਦਾ, ਮੈਂ ਨਾ ਹੀ ਕੀਤਾ ਲੱਭੋ ਇੱਕ ਨਾਉਂ ਤੇਰਾ ਮੈਂ ਫੱਬੋ। ਮਹਾਰਾਜ ਮੈਂ ਲਾਲਚ ਨਹੀਂ ਕੀਤਾ, ਨਿੱਤ ਦੀਆਂ ਲੋੜਾਂ ਜੋਗਾ ਮੰਗਿਆ ਵੀ ਅੱਧਾ ਕੁ ਸੇਰ ਦਾਲ ਦੇ ਦੇ, ਪਾਕ ਘਿਓ ਦੇ ਦੇ, ਦੋ ਸੇਰ ਆਟਾ ਦੇ ਦੇ, ਤੁਲਾਈ ਦੇ ਦੇ, ਰਜਾਈ ਸਰਾਣਾ ਮੰਜਾ ਦੇ ਦੇ, ਇੰਨਾ ਕੀ ਮੰਗਿਆ ਨਾ, ਬਾਕੀ ਤਾਂ ਤੇਰੇ ਤੋਂ ਨਾਮ ਹੀ ਮੰਗਦਾ। ਇਸ ਕਰਕੇ ਭਗਤਾਂ ਨੇ ਮੰਗਿਆ ਪਰ ਮੰਗਿਆ ਵਾਹਿਗੁਰੂ ਕੋਲੋਂ। ਇਸ ਕਰਕੇ ਭਾਈ ਸਾਰਿਆਂ ਜੀਵਾਂ ਨੂੰ ਦਾਤਾਂ ਦੇਣ ਵਾਲਾ ਵਾਹਿਗੁਰੂ ਹੈ, ਸਦਾ ਰਹਿਣ ਵਾਲਾ ਹੈ। ਗੁਰਸਿੱਖੋ ਉਸੇ ਕੋਲੋਂ ਹੀ ਦਾਤਾਂ ਮੰਗਣਾ ਕਰੋ। ਸਿਮਰਤ ਸਭ ਮਾਲਕ ਹੋਈ, ਉਹਦੇ ਸਿਮਰਨ ਦਾ ਇੰਨਾ ਫਲ ਹੈ ਕਿ ਨਾਲੇ ਤਾਂ ਦਾਤ ਵੀ ਉਤੋਂ ਮੰਗਣੀ ਹੈ ਤੇ ਉਹਦੇ ਨਾਮ ਦਾ ਸਿਮਰਨ ਵੀ ਕਰਨਾ। ਫਿਰ ਸਿਮਰਨ ਕਰਨ ਦੇ ਨਾਲ ਤੁਹਾਡੇ ਮਨ ਦੀਆਂ ਜਿੰਨੀਆਂ ਮੈਲਾਂ, ਪਾਪਾਂ ਦੀਆਂ ਮੈਲਾਂ, ਰਾਗ ਦੁਵੈਸ਼ ਦੀਆਂ ਮੈਲਾਂ ਸਾਰੀਆਂ ਖਤਮ ਹੋ ਜਾਣਗੀਆਂ, ਹਿਰਦਾ ਨਿਰਮਲ ਸ਼ੁੱਧ ਪਵਿੱਤਰ ਹੋ ਜਾਏਗਾ। ਮਨ ਵਿੱਚੋਂ ਈਰਖਾ ਦੁਵੈਸ਼ ਚਲੀ ਜਾਏ ਨਾ ਸਾਧ ਸੰਗਤ ਜੀ, ਤਾਂ ਇੰਨਾ ਮਨ ਹੌਲਾ ਹੋ ਜਾਂਦਾ ਨਾ, ਫੁੱਲ ਵਾਂਗੂ ਹੌਲਾ ਹੋ ਜਾਂਦਾ। ਕਦੇ ਵਿਚਾਰ ਕੇ ਵੇਖੋ, ਕਿਸੇ ਦਾ ਬੁਰਾ ਚਿਤਵਦੇ ਹੈ, ਮਨ ਵਿੱਚੋਂ ਖਿਆਲ ਨਿਕਲ ਜਾਏ, ਸਿਰ ਤੋਂ ਮਨਾ ਭਾਰ, ਮਨਾ ਮੂੰਹੀ ਭਾਰ ਲੈ ਜਾਂਦਾ। ਇਹ ਮੈਲਾਂ, ਇਹ ਪਾਪ ਸਿਮਰਨ ਤੋਂ ਬਿਨਾਂ ਨਹੀਂ ਦੂਰ ਹੁੰਦੇ। ਮਨ ਐਨ ਹੌਲਾ ਫੁੱਲ ਵਰਗਾ ਤੇਰਾ ਹੋ ਜਾਏਗਾ। ਮਨ ਖਿੜਿਆ ਹਰਿਆ ਬਾਗ, ਬਾਗ ਦੀ ਤਰ੍ਹਾਂ ਮਨ ਖੜਾਵਟ ਵਿੱਚ ਹੋ ਜਾਏਗਾ ਜੇ ਤੂੰ ਪ੍ਰਭੂ ਦਾ ਸਿਮਰਨ ਕਰੇਗਾ।
ਨਾਮ ਜਪੇਗਾ ਐਨ ਮਨ ਦੀਆਂ ਮੈਲਾਂ ਤੇਰੀਆਂ ਦੂਰ ਹੋ ਜਾਣਗੀਆਂ, ਮਨ ਐਨ ਨਿਰਮਲ ਸ਼ੁੱਧ ਪਵਿੱਤਰ ਹੋ ਜਾਏਗਾ। ਗੁਣ ਨਿਧਾਨ ਭਗਤਨ ਕਉ ਬਰਤਨ, ਉਹ ਭਗਤਾਂ ਨੂੰ ਸ਼ੁਭ ਗੁਣਾਂ ਦੀ ਦਾਤ ਵੀ ਬਖਸ਼ ਦਿੰਦਾ। ਵਾਲਮੀਕ ਜੀ ਨੂੰ ਸ਼ੁਭ ਗੁਣ ਨਹੀਂ ਦਿੱਤੇ, ਗੁਰਸਿੱਖਾਂ ਨੂੰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ 550 ਸਾਲਾਂ ਮਨਾ ਰਹੇ ਹੈ ਨਾ, ਭੂਮੀਏ ਨੂੰ ਕਿਹਾ ਚੋਰੀ ਛੱਡ ਦੇ, ਕਹਿੰਦਾ ਨਹੀਂ ਛੱਡੀ ਜਾਣੀ, ਸੱਚ ਬੋਲਦਾ ਨਹੀਂ ਛੁੱਟਣੀ। ਕਿਉਂ ਜ਼ੋਰ ਲਾਈ ਜਾਂਦੇ ਹੋ, ਵਾਰ ਵਾਰ ਕਹੀ ਜਾਂਦੇ ਹੋ ਛੱਡ ਚੋਰੀ ਛੱਡ ਚੋਰੀ? ਗੁਰੂ ਨਾਨਕ ਸਾਹਿਬ ਨਾਲ ਸਿੱਧੇ ਬਚਨ ਕੀਤੇ ਨਾ, ਮਨ ਨਿਸ਼ਕਪਟ ਹੈ, ਕਪਟ ਨਹੀਂ ਹੈ। ਮੇਰੇ ਵਰਗਾ ਹੁੰਦਾ ਕਿ ਹਾਂਜੀ ਛੱਡਤੀ ਛੱਡਤੀ, ਛੱਡਣੀ ਹੈ ਨਹੀਂ। ਕਹਿਣ ਲੱਗਾ ਨਹੀਂ ਛੁੱਟਦੀ ਬਾਬਾ, ਇਹ ਛੁੱਟਣੀ ਨਹੀਂ, ਆਦਤ ਪਈ ਹੋਈ ਹੈ। ਐਵੇਂ ਬਚਨ ਦੇ ਦਿਆਂ ਵੀ ਛੱਡ ਦੂੰਗਾ, ਇਹ ਨਹੀਂ ਮੈਂ ਛੱਡ ਸਕਦਾ, ਹੋਰ ਕਰ ਬਚਨ, ਜਿਹੜਾ ਕੋਈ ਕਰਨ ਵਾਲਾ ਮੇਰੇ ਮੰਨਣ ਵਾਲਾ ਹੋਇਆ ਮੰਨ ਲਵਾਂਗਾ। ਮਹਾਰਾਜ ਕਹਿੰਦੇ ਚੰਗਾ, ਇੱਕ ਤਾਂ ਗਰੀਬ ਮਾਰ ਨਾ ਕਰੀ ਕਦੇ, ਗਰੀਬਾਂ ਦਾ ਘਰ ਨਾ ਲੁੱਟੀ। ਗਰੀਬ ਮਾਰ ਦਾ ਮਤਲਬ ਸੀ ਕਿਸੇ ਗਰੀਬ ਨੂੰ ਨਾ ਲੁੱਟੀ, ਗਰੀਬ ਦੀ ਚੋਰੀ ਨਾ ਕਰੀ, ਗਰੀਬ ਮਾਰ ਨਾ ਕਰੀ। ਅਤੇ ਦੂਜਾ, ਲੂਣ ਖਾ ਕੇ ਹਰਾਮ ਨਾ ਕਰੀ ਕਦੇ ਵਾਸਤੇ ਵੀ। ਤੀਜਾ, ਗਰੀਬਾਂ 'ਤੇ ਅਣਹੋਈ ਮਾਰ ਪੈਂਦੀ ਵੇਖ ਕੇ ਉਸ ਨੂੰ ਕਦੇ ਜੀਵਨ ਵਿੱਚ ਸਹਾਰੀ ਨਾ। ਚੋਰੀ ਕਰਨੀ ਮਹਾਰਾਜ ਕਹਿੰਦੇ ਫਿਰ ਕਰੀ ਚੱਲ, ਪਰ ਆਹ ਬਚਨ ਦੇ ਦੇ ਤਿੰਨ। ਕਹਿੰਦਾ ਦਿੱਤੇ, ਤਿੰਨੇ ਬਚਨ ਦਿੱਤੇ। ਸਾਧ ਸੰਗਤ ਜੀ, ਪਹਿਲੇ ਦਿਨ ਹੀ ਸੋਚਦਾ ਜਿੰਨਾ ਮਾਲ ਇਕੱਠਾ ਕੀਤਾ ਸੀ ਮੁੱਕ ਗਿਆ, ਮਿੱਤਰ ਵੀ ਔਖੇ ਹੋਣ ਲੱਗ ਪਏ। ਮਹਾਰਾਜ ਕਹਿੰਦੇ ਮਿੱਤਰ ਲੋੜੇ ਨੇ ਸੋਖਾ ਦਾਤਾ, ਮਿੱਤਰ ਤਾਂ ਕਹਿੰਦੇ ਖਾਂਦੇ ਹੈ ਤਾਂ ਮਿੱਤਰ ਬਣਦੇ ਹੈ। ਗੁਰਬਾਣੀ ਕਹਿੰਦੀ ਖਾਣ ਪੀਣ ਨੂੰ ਚੋਖਾ ਚੰਗਾ ਤਾਂ ਮਿੱਤਰ ਬਣ ਜਾਂਦੇ ਹੈ, ਕੋਲੇ ਖਾਣ ਪੀਣ ਨੂੰ ਹੈ ਨਹੀਂ ਤਾਂ ਸਾਰੇ ਖੰਭ ਲਾ ਕੇ ਉੱਡ ਜਾਂਦੇ ਹੈ। ਇਹ ਤੋਂ ਕੀ ਲੈਣਾ, ਇਹ ਤਾਂ ਨੰਗ ਹੋ ਗਿਆ। ਸੋ ਕਹਿਣ ਲੱਗੇ ਜਾਂ ਤਾਂ ਲਿਆ ਨਹੀਂ, ਤੈਨੂੰ ਛੱਡ ਕੇ ਤੁਰ ਜਾਣਾ। ਸੋਚਿਆ, ਗੁਰੂ ਨਾਨਕ ਸਾਹਿਬ ਨੂੰ ਬਚਨ ਦਿੱਤਾ। ਹਾਂ, ਤੀਜਾ ਬਚਨ ਸੀ ਵੀ ਝੂਠ ਨਾ ਬੋਲੀ। ਸੋਚ ਸੋਚ ਕੇ ਕਹਿੰਦਾ ਰਾਜੇ ਦੇ ਘਰ ਨੂੰ ਸੰਨ ਲਾਈਏ, ਹੋਰ ਨਹੀਂ ਗੱਲ ਚੱਲਣੀ। ਰਾਜੇ ਦੇ ਘਰ ਵਿੱਚ ਗਿਆ, ਸਾਰਾ ਸੋਨਾ ਸਾਨਾ ਇਕੱਠਾ ਕਰਕੇ ਪੰਡ ਬੰਨ ਲਈ। ਪਹਿਰੇਦਾਰਾਂ ਨੇ ਪੁੱਛਿਆ ਤੂੰ ਕੌਣ ਹੈ? ਰਾਜਿਆਂ ਵਾਲੇ ਵਸਤਰ ਪਾਏ ਸੀ, ਗੁਰੂ ਸਾਹਿਬ ਦਾ ਬਚਨ ਚੇਤੇ ਆ ਗਿਆ ਵੀ ਝੂਠ ਨਹੀਂ ਬੋਲਣਾ। ਕਹਿੰਦਾ ਮੈਂ ਚੋਰ ਹੈ, ਸੱਚ ਦੱਸਿਆ। ਉਹ ਡਰ ਗਏ ਵੀ ਰਾਜੇ ਦਾ ਕੋਈ ਸੰਬੰਧੀ ਹੈ, ਗੁੱਸੇ 'ਚ ਆ ਕੇ ਗੱਲ ਕਹੀ ਹੈ ਵੀ ਤੁਸੀਂ ਮੇਰੀ ਪੁਸ਼ਾਕ ਮੇਰੀ ਡੀਲ ਡੌਲ ਨਹੀਂ ਵੇਖੀ ਕਿ ਮੈਂ ਰਾਜਿਆਂ ਵਰਗਾ, ਮੇਰਾ ਸੁੰਦਰ ਰੂਪ ਹੈ, ਰਾਜਿਆਂ ਵਰਗੀ ਪੁਸ਼ਾਕ ਹੈ। ਡਰ ਕੇ ਪਿੱਛੇ ਹਟ ਗਏ। ਸੋ ਉਸ ਤੋਂ ਬਾਅਦ ਸਾਰਾ ਧਨ ਇਕੱਠਾ ਕਰ ਲਿਆ, ਭੁੱਖ ਲੱਗ ਗਈ। ਆਲੇ ਦੁਆਲੇ ਰਸੋਈ ਵਿੱਚੋਂ ਵੇਖਦਾ ਪਕਵਾਨ ਬਣਿਆ ਪਿਆ ਸੀ, ਪਕੌੜੇ ਬਣੇ ਹੋਏ ਸਨ, ਚੁੱਕ ਕੇ ਮੂੰਹ 'ਚ ਪਾਏ, ਉਹਨਾਂ ਵਿੱਚ ਲੂਣ ਸੀ, ਖਾ ਤਾਂ ਲਏ। ਗੁਰੂ ਨਾਨਕ ਸਾਹਿਬ ਦਾ ਬਚਨ ਚੇਤੇ ਆ ਗਿਆ ਵੀ ਲੂਣ ਖਾ ਕੇ ਹਰਾਮ ਨਹੀਂ ਕਰਨਾ। ਹੁਣ ਲੂਣ ਖਾ ਲਿਆ, ਇਹਦੇ ਘਰ ਦਾ ਚੋਰੀ ਦਾ ਮਾਲ ਕਿਵੇਂ ਲੈ ਕੇ ਜਾਵਾਂ? ਉੱਥੇ ਹੀ ਛੱਡ ਗਿਆ। ਜਦੋਂ ਵਾਪਸ ਆ ਗਿਆ, ਰਾਜੇ ਨੂੰ ਪਤਾ ਲੱਗ ਗਿਆ ਮਹਿਲਾਂ ਵਿੱਚ ਡਾਕਾ ਪੈ ਗਿਆ। ਵਜ਼ੀਰਾਂ ਅਮੀਰਾਂ ਦੀ ਸਲਾਹ ਨਾਲ ਸਾਰੇ ਲੋਕ ਫੜ ਲਏ, ਕੁੱਟ ਪੈਣ ਲੱਗ ਗਈ। ਹੁਣ ਪਤਾ ਲੱਗ ਗਿਆ, ਚੀਕ ਚਿਹਾੜੇ ਪੈ ਰਹੇ ਹੈ ਵੀ ਗਰੀਬ ਮਾਰ ਹੋ ਰਹੀ ਹੈ, ਮਹਾਰਾਜ ਦੇ ਬਚਨ ਸਨ।
ਸਿੱਧਾ ਚਲਿਆ ਗਿਆ ਦਰਬਾਰ ਵਿੱਚ। ਕਹਿੰਦਾ ਬਾਦਸ਼ਾਹ, ਇਹ ਗਰੀਬਾਂ ਦਾ ਕੀ ਕਸੂਰ, ਗਰੀਬ ਮਾਰ ਕਿਉਂ ਕਰਨੇ ਆ, ਤੇਰਾ ਚੋਰ ਮੈਂ, ਮੈਨੂੰ ਸਜ਼ਾ ਦੇ। ਉਹ ਕਹਿੰਦਾ ਤੂੰ ਕਿਵੇਂ ਚੋਰ, ਸਾਰੀ ਗੱਲ ਸੁਣਾਈ। ਕਹਿੰਦਾ ਤੈਨੂੰ ਇਹ ਪਤਾ ਨਹੀਂ ਮੈਂ ਤੈਨੂੰ ਫਾਂਸੀ ਲਾ ਦਾਂਗਾ, ਫਾਹੇ ਲਟਕਾ ਦਿਆਂਗਾ। ਕਹਿਣ ਲੱਗਾ ਲਟਕਾਉਣਾ ਲਟਕਾ, ਨਹੀਂ ਲਟਕਾਉਣਾ ਨਾ ਲਟਕਾ, ਪਰ ਮੈਂ ਸੱਚ ਬੋਲਣਾ। ਕਹਿੰਦਾ ਕਾਰਨ ਦੱਸ। ਕਹਿੰਦਾ ਜਿਹਨੂੰ ਮੈਂ ਗੁਰੂ ਧਾਰਨ ਕੀਤਾ ਨਾ, ਉਸ ਗੁਰੂ ਨੂੰ ਬਚਨ ਦਿੱਤੇ ਆ ਝੂਠ ਨਹੀਂ ਬੋਲਣਾ, ਗਰੀਬ ਮਾਰ ਨਹੀਂ ਕਰਨੀ, ਨਿਮਕ ਹਰਾਮ ਨਹੀਂ ਕਰਨਾ, ਗਰੀਬ ਮਾਰ ਹੋਣ ਨਹੀਂ ਦੇਣੀ, ਚਾਰ ਬਚਨ ਹੈ। ਰਾਜਾ ਹੱਥ ਜੋੜ ਕੇ ਖੜਾ ਹੋ ਗਿਆ। ਕਹਿੰਦਾ ਐਸਾ ਤੇਰਾ ਗੁਰੂ, ਤੂੰ ਵੀ ਮਰਦ ਹੈ ਜਿਹਨੇ ਬਚਨ ਪੂਰੇ ਨਿਭਾਏ। ਕਹਿੰਦਾ ਰਾਜਨ ਤੇਰਾ ਡਾਕਾ ਮਾਰਿਆ ਸੀ ਪਰ ਰਸੋਈ ਵਿੱਚੋਂ ਲੂਣ ਖਾ ਲਿਆ, ਮੇਰੇ ਗੁਰੂ ਦਾ ਬਚਨ ਯਾਦ ਆ ਗਿਆ ਵੀ ਲੂਣ ਹਰਾਮ ਨਹੀਂ ਕਰਨਾ, ਇਸ ਕਰਕੇ ਛੱਡ ਕੇ ਚਲੇ ਗਿਆ। ਝੂਠ ਨਹੀਂ ਬੋਲਣਾ, ਸੱਚ ਬੋਲਣਾ, ਗਰੀਬ ਮਾਰ ਹੋਣ ਨਹੀਂ ਦੇਣੀ, ਤਾਂ ਤੈਨੂੰ ਰੋਕਿਆ ਡੱਕਿਆ, ਜੋ ਸਜ਼ਾ ਦੇਣੀ ਦੇ। ਕਹਿੰਦਾ ਐਸੇ ਗੁਰੂ ਦੇ ਮੈਨੂੰ ਦਰਸ਼ਨ ਕਰਾ। ਕਹਿਣ ਲੱਗਾ ਇੰਨੇ ਸਸਤੇ ਨਹੀਂ ਉਸ ਗੁਰੂ ਦੇ ਦਰਸ਼ਨ, ਧਰਮਸਾਲ ਬਣਾ, ਕੀਰਤਨ ਕਥਾ ਦਾ ਪ੍ਰਵਾਹ ਚਲਾ, ਜਦੋਂ ਤੇਰਾ ਮਨ ਪੂਰਾ ਪ੍ਰੇਮ ਵਿੱਚ ਭਰ ਗਿਆ, ਤੇਰੀ ਅਰਦਾਸ ਐਨ ਗੁਰੂ ਨੇ ਇੱਕ ਮਨ ਹੋ ਕੇ ਕੀਤੀ ਹੋਈ ਸੁਣ ਲਈ, ਇੱਥੇ ਤੈਨੂੰ ਦਰਸ਼ਨ ਦਏਗਾ। ਕਹਿਣ ਲੱਗਾ ਵੀ ਤੇਰੇ ਵਰਗਾ ਮਹਾਨ ਮਨੁੱਖ ਨਹੀਂ ਅੱਜ ਤੱਕ ਜ਼ਿੰਦਗੀ ਵਿੱਚ ਵੇਖਿਆ, ਇੰਨਾ ਸੱਚਾ ਸੁੱਚਾ, ਇੰਨਾ ਨਿਮਕ ਦੀ ਲੱਜਿਆ ਰੱਖਣ ਵਾਲਾ, ਨਿਮਕ ਹਲਾਲ ਕਰਨ ਵਾਲਾ, ਜਾਂ ਤੈਨੂੰ ਆਪਣੇ ਮੁੱਖ ਵਜ਼ੀਰ ਦਾ ਅਹੁਦਾ ਦਿੱਤਾ। ਮੁੱਖ ਵਜ਼ੀਰ ਕੌਣ ਹੁੰਦਾ? ਪ੍ਰਧਾਨ ਮੰਤਰੀ, ਦੇਸ਼ ਦਾ ਆਪਣੇ ਤੋਂ ਦੂਜੇ ਦਰਜੇ 'ਤੇ ਪ੍ਰਧਾਨ ਮੰਤਰੀ ਭਾਈ ਭੂਮੀਆਂ ਨੂੰ ਬਣਾਇਆ। ਇਉਂ ਮਹਾਰਾਜ ਸੱਚੇ ਪਾਤਸ਼ਾਹ ਔਗਣ ਕੱਢ ਦਿੱਤੇ ਮਨ ਵਿੱਚੋਂ, ਗੁਣਾਂ ਦਾ ਖਜ਼ਾਨਾ ਬਖਸ਼ ਦਿੱਤਾ। ਇਉਂ ਨਿੱਧੀਆਂ ਸਿੱਧੀਆਂ ਦੇ ਖਜ਼ਾਨੇ ਵੀ ਆਪਣੇ ਭਗਤਾਂ ਨੂੰ ਵਰਤਣ ਲਈ ਦੇ ਦਿੰਦਾ ਹੈ। ਬਿਰਲਾ ਪਾਵੇ ਕੋਈ, ਪਰ ਬਿਰਲਾ ਕੋਈ ਨਾਮ ਦੀ ਦਾਤ ਨੂੰ ਪ੍ਰਾਪਤ ਕਰਦਾ ਹੈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਹੇ ਮੇਰੇ ਮਨਾ, ਗੁਰੂ ਜੋ ਪੂਜਨੀਕ ਹਨ, ਉਹਨਾਂ ਸਤਿਗੁਰਾਂ ਨੇ ਜੋ ਗੋਪਾਲ ਪਰਮੇਸ਼ਰ ਦਾ ਤੈਨੂੰ ਨਾਮ ਦਿੱਤਾ। ਸੰਗਤ ਜੀ, ਗੁਰੂ ਦੇ ਵਿੱਚ ਦੀ ਪਰਮੇਸ਼ਰ ਵਰਤਦਾ, ਸਿੱਧੀ ਨਹੀਂ ਕਦੇ ਪਰਮੇਸ਼ਰ ਦੀ ਕਿਰਪਾ ਹੁੰਦੀ, ਗੁਰੂ ਦੇ ਰਾਹੀਂ ਕਿਰਪਾ ਹੋਏਗੀ। ਗੁਰੂ ਸਾਡੇ ਕੌਣ ਹੈ? ਧੰਨ ਗੁਰੂ ਗ੍ਰੰਥ ਸਾਹਿਬ 10 ਪਾਤਸ਼ਾਹੀਆਂ ਸਾਡੇ ਗੁਰੂ ਹੈ, ਇਹਨਾਂ ਦੇ ਰਾਹੀਂ ਪਰਮੇਸ਼ਰ ਦੀ ਕਿਰਪਾ ਵਰਤਣੀ, ਆਪਣੇ ਆਪ ਨਹੀਂ ਵਰਤਣੀ। ਗੁਰੂ ਸਾਹਿਬ ਨੇ ਜੋ ਗੋਪਾਲ ਪਰਮੇਸ਼ਰ ਦਾ ਤੈਨੂੰ ਨਾਮ ਦਿੱਤਾ, ਜਿਵੇਂ ਆਪਾਂ ਨੂੰ ਪੰਜ ਪਿਆਰਿਆਂ ਨੇ ਦਿੱਤਾ, ਇਸ ਕਰਕੇ ਉਸ ਪ੍ਰਭੂ ਦੇ ਨਾਮ ਦਾ ਰਸਨਾ ਨਾਲ ਜਾਪ ਕਰਿਆ ਕਰ। ਜਾ ਕੀ ਸਰਨ ਪਿਆ ਸੁਖ ਪਾਈਆ। ਜਿਸ ਵਾਹਿਗੁਰੂ ਦੇ ਚਰਨਾਂ ਦੀ ਓਟ ਲੈਣ ਨਾਲ ਸਾਰੇ ਸੁਖ ਪ੍ਰਾਪਤ ਹੁੰਦੇ ਐ, ਬਾਹੜ ਦੁੱਖ ਨਾ ਹੋਈ, ਮੁੜ ਕੇ ਕੋਈ ਦੁੱਖ ਨਹੀਂ ਲੱਗਦਾ ਨਾ ਹੀ ਵਿਆਪਦਾ ਹੈ, ਐਸਾ ਮੇਰਾ ਸਤਿਗੁਰੂ ਹੈ। ਸ਼ੁਕਰਾਨਾ ਕਰਿਆ ਕਰੀਏ ਅੱਠੇ ਪਹਿਰ, ਸੱਚੇ ਪਾਤਸ਼ਾਹ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਮਨੁੱਖਾ ਜਨਮ ਮਾਤ ਲੋਕ ਵਿੱਚ ਦਿੱਤਾ, ਗੁਰਸਿੱਖਾਂ ਦੇ ਘਰ ਵਿੱਚ ਦਿੱਤਾ, ਆਹ ਸਤਸੰਗਤ ਦੀਆਂ ਘੜੀਆਂ ਦਿੱਤੀਆਂ ਸਾਨੂੰ। ਸੰਗਤ ਜੀ, ਮੇਰੇ ਮਾਧਵ ਜੀ, ਸਤਸੰਗਤ ਮਿਲੇ ਸੋ ਤਰਿਆ। ਮਹਾਰਾਜ ਕਹਿੰਦੇ ਹੇ ਪਿਆਰੇ, ਪਰਮੇਸ਼ੁਰ ਵਾਹਿਗੁਰੂ ਦੀ ਸੰਗਤ ਵਿੱਚ ਮਿਲ ਕੇ ਕਲਯੁੱਗ ਵਿੱਚ ਤੂੰ ਤਰ ਜਾਏਗਾ।
ਇੰਨਾ ਸਸਤਾ ਮੁਕਤੀ ਦਾ ਸੌਦਾ ਕਿਸੇ ਗੁਰੂ ਨੇ ਨਹੀਂ ਦਿੱਤਾ। ਪੁੱਠੇ ਲਮਕਾ ਕੇ ਸਰੀਰ ਸੁਕਾ ਕੇ ਲੋਕ ਮਾਰਤੇ। ਇਹ ਦਸ ਗੁਰੂ ਸਾਹਿਬਾਨਾਂ ਨੇ ਕਿਰਪਾ ਕੀਤੀ ਕਿ ਸਤ ਸੰਗਤ ਕਰ ਲਿਆ ਕਰੋ, ਇਸੇ ਨਾਲ ਹੀ ਪਾਰ ਉਤਾਰਾ ਹੋ ਜਾਏਗਾ। ਇਸ ਕਰਕੇ ਉਸ ਵਾਹਿਗੁਰੂ ਦੇ ਚਰਨਾਂ ਦੀ ਸ਼ਰਨ ਵਿੱਚ ਪਿਆ ਰਹਿ, ਮੁੜ ਕੇ ਪਾਈ ਜੰਮਣ ਮਰਨ ਦਾ ਦੁੱਖ ਨਹੀਂ ਲੱਗੇਗਾ। ਵਿਸਰਾਮ ਦੇ ਕੇ ਫਰਮਾਉਂਦੇ ਹਨ, ਵੱਡ ਭਾਗੀ ਸਾਧ ਸੰਗ ਪ੍ਰਾਪਤ। ਆ ਜਿਹੜੀ ਸੰਗਤ ਮਿਲੀ ਆ ਵੱਡਿਆਂ ਭਾਗਾਂ ਵਾਲਿਆਂ ਨੂੰ ਪ੍ਰਾਪਤ ਹੁੰਦੀ ਆ। ਲੋਕ ਸਾਧ ਸੰਗ ਜੀ ਗਾਉਣ ਵਾਲੀਆਂ ਦੇ ਗਾਉਣ ਸੁਣਦੇ ਆ। ਭਵੰਦੀ ਸਾਹਿਬ ਤੋਂ ਤਾਂ ਢਾਡੀ ਦੀਆਂ ਢਾਡੀਆਂ ਢਾਡੀ ਵਾਰਾਂ ਕੋਈ ਵਿਰਲਿਆਂ ਨਹੀਂ ਸੁਣਨੀਆਂ ਨਾ। ਗਾਉਣ ਵਾਲੀ ਨੂੰ ਭਾਵੇਂ 11 ਲੱਖ 20 ਲੱਖ 50 ਲੱਖ ਤੱਕ ਮੰਗ ਲਵੇ, ਦੇਣ ਲੱਗੇ ਹੱਥ ਨਹੀਂ ਤੇ ਗੁਰੂ ਕੇ ਰਾਗੀ ਢਾਡੀ ਕਥਾ ਵਾਚ ਕੀਰਤਨ ਬਾਣੀ ਪੜ੍ਹਨ ਵਾਲੇ ਕਹਿ ਦੇਣ ਤਾਂ ਸਾਧ ਸੰਗ ਜੀ 100 ਵਾਰੀ ਸੋਚਣ ਲੱਗ ਜਾਂਦੇ, ਤੁਸੀਂ ਬੜੇ ਲਾਲਚੀ ਹੋ ਗਏ। ਅੱਗੋਂ ਆਹ ਸ਼ਬਦ ਬੋਲਦੇ ਆ, ਉਹ ਤੁਸੀਂ ਗੁਰੂ ਕਾ ਜਸ ਉਹਨਾਂ ਨੇ ਸੁਣਾਉਣਾ, ਤੁਸੀਂ ਜੋ ਮਾਇਆ ਦਿਓਗੇ ਤੁਹਾਡੀ ਤਾਂ ਸਫਲੀ ਹੈ। ਉਹਨਾਂ ਨੇ ਗੁਰੂ ਕਾ ਜਸ ਸੁਣਾਇਆ, ਉਹਨਾਂ ਨੇ ਕੋਈ ਗੰਦੇ ਗੀਤ ਤਾਂ ਨਹੀਂ ਨਾ ਸੁਣਾਏ, ਕੋਈ ਮਾੜੀਆਂ ਗੱਲਾਂ ਤਾਂ ਨਹੀਂ ਕਹੀਆਂ। ਇਸ ਕਰਕੇ ਭਾਈ ਇਹੋ ਜਿਹੀ ਗੱਲ ਨਾ ਮਨ ਵਿੱਚ ਲਿਆਇਆ ਕਰੋ, ਸੇਵਾ ਲਈ ਜਥਾ ਸ਼ਕਤ ਵੱਧ ਤੋਂ ਵੱਧ ਸੇਵਾ ਕਰੋ। ਸਿੱਖ ਧਰਮ ਦੇ ਵਿੱਚ ਜਿਹੜੀ ਇੱਕ ਵੱਡੀ ਰੁਕਾਵਟ ਆਈ, ਸੰਤ ਮਹਾਰਾਜ ਬਾਬਾ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ ਕਿਹਾ ਕਰਦੇ, ਕਹਿੰਦੇ ਭਾਈ ਗੁਰਦੁਆਰੇ ਪਿਛਲੇ ਸਮੇਂ ਵਿੱਚ ਕੱਚੇ ਹੁੰਦੇ ਸਨ ਪਰ ਸਿੱਖ ਬੜੇ ਪੱਕੇ। ਅੱਜ ਗੁਰਦੁਆਰੇ ਵੱਡੇ ਵੱਡੇ ਉਸਾਰ ਲਏ ਅਤੇ ਜਦੋਂ ਗ੍ਰੰਥੀ ਸਿੰਘ ਰੱਖਣਾ ਕਹਿੰਦੇ 500 ਰੁਪਇਆ 2000 3000 ਰੁਪਏ ਵਾਲਾ ਲੱਭ ਕੇ ਲਿਆਓ, ਅਤੇ ਉਹ ਜਿਹੜਾ ਵਿਚਾਰਾ ਮੇਰੇ ਵਰਗਾ ਮਾਤਰ ਗ੍ਰੰਥੀ ਲਿਆਂਦਾ, ਨਾ ਉਹ ਕਥਾ ਕਰ ਸਕਦਾ, ਨਾ ਉਹ ਕੀਰਤਨ ਕਰ ਸਕਦਾ, ਨਾ ਵਿਚਾਰੇ ਨੂੰ ਬਾਣੀ ਸ਼ੁੱਧ ਪੜ੍ਹਨੀ ਆਉਂਦੀ ਹੈ, ਕੀ ਸੁਣਾਏਗਾ ਤੁਹਾਨੂੰ। ਈਸਾਈ ਧਰਮ ਕਿਉਂ ਤਰੱਕੀ ਕਰ ਗਿਆ? ਉਹਨਾਂ ਨੇ ਆਪਣੇ ਪ੍ਰਚਾਰਕਾਂ ਨੂੰ ਹਰ ਪੱਖ ਤੋਂ, ਸਾਧ ਸੰਗਤ ਜੀ ਪ੍ਰਚਾਰਕਾਂ ਨੂੰ ਮਾਰ ਨਹੀਂ ਪੈਣ ਦਿੱਤੀ। ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਖਰਚ, ਉਹਨਾਂ ਦੇ ਰਹਿਣ ਬਹਿਣ ਦਾ ਖਰਚ, ਉਹਨਾਂ ਦੀਆਂ ਲੋੜਾਂ ਪੂਰੀਆਂ। ਕੋਈ ਵੀ ਧਰਮ ਜਦੋਂ ਪ੍ਰਫੁੱਲਤ ਹੁੰਦਾ, ਉਹਨਾਂ ਦੀਆਂ ਧਾਰਮਿਕ ਸ਼੍ਰੇਣੀਆਂ ਦਾ ਸਤਿਕਾਰ ਜਦੋਂ ਧਰਮ ਦੇ ਵਿੱਚ ਨਾ ਰਹੇ ਤਾਂ ਉਹ ਧਰਮਾਂ ਦੇ ਵਿੱਚ ਬੜੀ ਵੱਡੀ ਗਿਰਾਵਟ ਆ ਜਾਂਦੀ। ਧਾਰਮਿਕ ਸਾਡੀ ਸ਼੍ਰੇਣੀ ਗੁਰੂ ਕੇ ਪਾਠੀ ਰਾਗੀ ਢਾਡੀ ਸੰਤ ਮਹਾਂਪੁਰਖ ਕਥਾ ਵਾਚ ਕੀਰਤਨੀ ਹੈ। ਇਹਨਾਂ ਵਿੱਚ ਵੀ ਗਿਰਾਵਟ ਤਾਂ ਹੀ ਆਏਗੀ ਜੇ ਆਪਾਂ ਧਿਆਨ ਨਹੀਂ ਦੇਵਾਂਗੇ। ਸੇਵਾ ਵੀ ਕਰੋ, ਲੋੜਾਂ ਵੀ ਪੂਰੀਆਂ ਕਰੋ। ਜਦੋਂ ਕਰੋਗੇ ਤਾਂ ਸਾਧ ਸੰਗਤ ਜੀ ਉਹਨਾਂ ਨੂੰ ਵੀ ਪਤਾ ਲੱਗੇਗਾ ਨਾ ਵੀ ਸੰਗਤ ਨੂੰ ਧਿਆਨ ਦੇਣਾ ਪੈਣਾ। ਢਾਡੀ ਤਾਂ ਬੜੇ ਆਪਾਂ ਬੁਲਾ ਲੈਂਦੇ ਹਾਂ, ਅੱਧਿਆਂ ਨੂੰ ਇਤਿਹਾਸ ਹੀ ਨਹੀਂ ਆਉਂਦਾ ਹੁੰਦਾ। ਸਤਿਗੁਰੂ ਦੀ ਕਿਰਪਾ ਮੈਂ ਸਿਫਤ ਨਹੀਂ ਕਰਦਾ, ਭਵੰਦੀ ਸਾਹਿਬ ਬੜੇ ਖੋਜੀ ਇਤਿਹਾਸਕਾਰ, ਬੜੀ ਮਿਹਨਤ ਕੀਤੀ ਜੀਵਨ, ਸਾਲਾਂ ਦੀ ਮਿਹਨਤ। ਸਾਧ ਸੰਗਤ ਜੀ ਐਵੇਂ ਨਹੀਂ ਕਥਾ ਹੋ ਜਾਂਦੀ, ਕੀਰਤਨ ਐਵੇਂ ਨਹੀਂ ਹੋ ਜਾਂਦਾ, ਬਾਣੀ ਟਕਸਾਲ ਵਿੱਚ ਸਾਲਾਂ ਬੱਧੀ ਸਮਾਂ ਲੱਗ ਜਾਂਦਾ ਤਾਂ ਕਿਤੇ ਜਾ ਕੇ ਸ਼ੁੱਧ ਖੰਡ ਪਾਠੀ ਬਣਦਾ। ਹੁਣ ਤਾਂ ਸਾਡੇ ਕੋਲ ਇਹੋ ਜਿਹੇ ਸਿੰਘ ਆਉਂਦੇ ਕਹਿੰਦੇ ਘੋਲ ਕੇ ਹੀ ਪਾ ਦਿਓ ਅੰਦਰ, ਅਤੇ ਉਹੋ ਜਿਹਾ ਫਿਰ ਬਾਹਰ ਜਾ ਕੇ ਪਾਠ ਕਰਨਾ। ਗਿਆਨੀ ਹੀਰਾ ਸਿੰਘ ਜੀ ਨੂੰ ਪੁੱਛੋ, ਰੋਜ਼ ਦੀ ਸੰਥਿਆ 5-5 ਵਾਰ ਪੜ੍ਹਨੀ ਪੈਂਦੀ ਮਹਾਂਪੁਰਖਾਂ ਦੇ ਸਮੇਂ 'ਚ। ਕਿਉਂ ਪੜ੍ਹਾਉਂਦੇ ਸਨ?
ਕਿ ਬਾਣੀ ਸੁਣਾਉਣ ਲੱਗਿਆਂ ਕੋਈ ਇੱਕ ਅੱਖਰ ਵੀ ਲੱਗ ਮਾਤਰ ਗਲਤ ਨਾ ਉਚਾਰਨ ਹੋ ਜਾਏ। ਪਾਠੀਆਂ ਦਾ ਰਾਗੀ ਢਾਡੀਆਂ ਕਥਾ ਵਾਚਕਾਂ ਦਾ ਲੈਵਲ ਵੀ ਤਾਂ ਹੀ ਉੱਚਾ ਜਾਏਗਾ ਜੇ ਸੰਗਤ ਉਹਨਾਂ ਦਾ ਖਿਆਲ ਰੱਖੇਗੀ। ਔਰ ਉਹ ਵੀ ਲੋਭੀ ਲਾਲਚੀ ਤਾਂ ਨਹੀਂ ਹੋਣਗੇ ਜੇ ਆਪਾਂ ਉਹਨਾਂ ਦੀਆਂ ਲੋੜਾਂ ਪੂਰੀਆਂ ਕਰਾਂਗੇ। ਸੋ ਇਹ ਖਿਆਲ ਰੱਖਣ ਦੀ ਲੋੜ ਹੈ। ਸੋ ਮੈਂ ਤਾਂ ਇਹ ਬੇਨਤੀ ਕੀਤੀ ਹੈ ਭਾਈ, ਵੱਡਿਆਂ ਭਾਗਾਂ ਨਾਲ ਸਾਧ ਸੰਗਤ ਦੀ ਪ੍ਰਾਪਤੀ ਹੁੰਦੀ ਹੈ, ਐਵੇਂ ਨਹੀਂ ਇਹ ਗੁਣੀ ਗਿਆਨੀ ਪ੍ਰਭੂ ਦੇ ਪਿਆਰੇ ਆ ਜਾਂਦੇ। ਇਸ ਕਰਕੇ ਮਹਾਰਾਜ ਕਹਿੰਦੇ ਵਡਭਾਗੀ ਸਾਧ ਸੰਗ ਪ੍ਰਾਪਤ, ਵੱਡਿਆਂ ਭਾਗਾਂ ਨਾਲ ਸਾਧ ਸੰਗਤ ਦੀ ਪ੍ਰਾਪਤੀ। ਵੱਡੀ ਬਖਸ਼ਿਸ਼ ਕੀ ਹੁੰਦੀ ਹੈ? ਦੂਜਾ ਅਰਥ ਹੈ ਵੱਡੇ ਪੁਣੇ ਦੀ ਇੱਛਾ ਭੱਜ ਜਾਂਦੀ ਹੈ। ਮੈਂ ਇੱਕ ਵਾਰੀ ਕਿਸੇ ਮਹਾਤਮਾ ਨੂੰ ਆਪਣੇ ਅੱਖੀਂ ਵੇਖਿਆ, ਉਹਨੂੰ ਉਹਨੇ ਵਿੱਦਿਆ ਪੜ੍ਹਾਈ, ਉਹ ਤੋਂ ਨਾਮ ਜਪਾਇਆ, ਸ਼ੁਭ ਕਰਮ ਕਰਾਏ। ਫਿਰ ਉਹ ਕਹਿਣ ਲੱਗੇ ਵੀ ਤੂੰ ਹੁਣ ਬਹੁਤ ਵੱਡਾ ਵਿਦਵਾਨ ਬਣ ਗਿਆ, ਜਪ ਤਪ ਵੀ ਕੀਤਾ, ਮੇਰੇ ਮਗਰ ਆ ਸ਼ਬਦ ਬੋਲ, ਹੱਥ ਜੋੜ ਕੇ। ਉਹਨਾਂ ਨੇ ਹੱਥ ਜੋੜੇ, ਧਿਆਨ ਨਾਲ ਸੁਣਿਓ। ਕਹਿਣ ਲੱਗੇ ਇਸ ਤਰ੍ਹਾਂ ਅਰਦਾਸ ਕਰ ਪਰਮੇਸ਼ਰ ਅੱਗੇ, ਹੇ ਮਹਾਰਾਜ, ਮੈਂ ਗੁਣੀ ਨਹੀਂ, ਮੈਂ ਗਿਆਨੀ ਨਹੀਂ, ਮੈਂ ਵਿਦਵਾਨ ਨਹੀਂ, ਮੈਂ ਜਪੀ ਨਹੀਂ, ਮੈਂ ਤਪੀ ਨਹੀਂ, ਮੈਂ ਸੰਤੋਖੀ ਨਹੀਂ, ਮੈਂ ਧੀਰਜਵਾਨ ਨਹੀਂ, ਮੈਂ ਪ੍ਰੇਮ ਦੇ ਰਸ ਤੋਂ ਖਾਲੀ, ਮੈਂ ਪਾਪੀ, ਔਗਣਹਾਰਾ, ਅਪਰਾਧੀ। ਹੇ ਸੱਚੇ ਪਾਤਸ਼ਾਹ, ਮੈਂ ਹੰਕਾਰ ਹਉਮੈ ਲੋਭ ਦਾ ਭਰਿਆ ਹੋਇਆ, ਹੇ ਵਾਹਿਗੁਰੂ ਮੈਨੂੰ ਬਖਸ਼ ਦੇ, ਬਖਸ਼ ਦੇ, ਮੈਨੂੰ ਬਖਸ਼ ਦੇ, ਔਰ ਮਹਾਰਾਜ ਕਿਰਪਾ ਕਰੀ ਮੈਨੂੰ ਕਦੇ ਵਾਸਤੇ ਵੀ ਮੇਰੇ ਹਿਰਦੇ ਵਿੱਚ ਹਉਮੈ ਅਤੇ ਹੰਕਾਰ ਨਾ ਪੈਦਾ ਹੋਣ ਦਈ। ਕਹਿੰਦੇ ਇਉਂ ਅਰਦਾਸ ਕਰਦਾ ਰਹੀਂ, ਜੇ ਤੇਰੇ ਵਿੱਚ ਕਦੇ ਵੀ ਹਉਮੈ ਆ ਗਈ, ਜਿੰਨਾ ਜਪ ਤਪ ਕੀਤਾ, ਜਿੰਨੀ ਤੂੰ ਭਗਤੀ ਕੀਤੀ, ਤੇਰਾ ਸਭ ਨਿਸਫਲ ਚੱਲਿਆ ਜਾਣਾ। ਮਹਾਰਾਜ ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਹੈ, ਨਾਨਕ ਨੇ ਫਲ ਜਾਤੇ ਜਿਉ ਕੁੰਚਰ ਇਸਨਾ। ਕਹਿੰਦੇ ਮਨ ਵਿੱਚ ਜਦੋਂ ਗਰਬ ਕਰ ਲਿਆ, ਹੰਕਾਰ ਕਰ ਲਿਆ, ਉਦੋਂ ਸਭ ਕੁਝ ਹੀ ਨਿਸਫਲ ਚੱਲਿਆ ਗਿਆ। ਦਾਨ ਪੁੰਨ ਦਇਆ ਧਰਮ ਜਪ ਤਪ ਕਰ ਲਓ, ਪਰ ਕਦੇ ਹੰਕਾਰ ਨਾ ਕਰੋ। ਕਰ ਲਿਆ ਤਾਂ ਸਭ ਕੁਛ ਗਿਆ, ਕਿਸੇ ਨੂੰ ਲੈਣ ਦੀ ਲੋੜ ਨਹੀਂ, ਆਪੇ ਆਪ ਹੀ ਚੱਲਿਆ ਜਾਣਾ। ਜੇ ਸੰਗਤ ਕਰੇਗਾ ਵੱਡਿਆਂ ਭਾਗਾਂ ਵਾਲਿਆ, ਤੇਰੇ ਮਨ ਵਿੱਚੋਂ ਵੱਡੇ ਪੁਣੇ ਦੀ ਹੰਕਾਰ ਦੀ ਇੱਛਾ ਵੀ ਭੱਜ ਜਾਏਗੀ, ਇਹ ਤੇਰੇ ਤੇ ਕਿਰਪਾ ਹੋਏਗੀ। ਇਉਂ ਮਹਾਰਾਜ ਫਰਮਾਨ ਕਰਦੇ ਐ, ਤਿੰਨ ਭੇਟਤ ਦੁਰਮਤ ਖੋਈ। ਜਦੋਂ ਗੁਰੂ ਨੂੰ ਮਿਲ ਗਿਆ ਤੇਰੀ ਖੋਟੀ ਮਤ, ਪਾਪਾਂ ਵਾਲੀ ਮਤ, ਵਿਕਾਰਾਂ ਵਾਲੀ ਮਤ ਵੀ ਖਤਮ ਹੋ ਜਾਏਗੀ। ਤਿੰਨ ਕੀ ਧੂਰ ਨਾਨਕ ਦਾਸ ਬਾਛੈ। ਮਹਾਰਾਜ ਕਹਿੰਦੇ ਗੁਰੂ ਅਰਜਨ ਦੇਵ ਜੀ ਉਹਨਾਂ ਦੀ ਧੂੜੀ ਨੂੰ, ਗੁਰਮੁਖਾਂ ਦੀ ਨੂੰ, ਦਾਸਾਂ ਦੀ ਨੂੰ ਸਦਾ ਲੋਚਦੇ ਹਾਂ, ਮੰਗਦੇ ਹਾਂ ਵਾਹਿਗੁਰੂ ਦੇ ਦਰ ਤੋਂ, ਇਹ ਨਿਮਰਤਾ ਹੈ। ਕਾਬਲ ਤੋਂ ਸੰਗਤ ਆਈ ਸ੍ਰੀ ਅੰਮ੍ਰਿਤਸਰ ਸਾਹਿਬ, ਧੰਨ ਗੁਰੂ ਅਰਜਨ ਦੇਵ ਜੀ ਆਪ ਅਕਾਲ ਪੁਰਖ ਦਾ ਰੂਪ, ਸੱਚੇ ਪਾਤਸ਼ਾਹ ਆਪਣੇ ਪਰਨੇ ਨਾਲ ਸੰਗਤ ਦੇ ਜੋੜੇ ਸਾਫ਼ ਕਰ ਰਹੇ ਆ ਬੈਠੇ ਹੋਏ ਸੰਗਤ ਵਿੱਚ। ਕਾਬਲ ਦੀ ਸੰਗਤ ਨੇ ਪੁੱਛਿਆ, ਗੁਰੂ ਅਰਜਨ ਦੇਵ ਜੀ ਮਹਾਰਾਜ ਕਿੱਥੇ ਹਨ? ਸਿੱਖ ਚੁੱਪ ਕਰ ਗਏ। ਸੰਗਤ ਜੋੜੇ ਲਾ ਕੇ ਅੰਦਰ ਚਲੀ ਗਈ, ਮਹਾਰਾਜ ਸਾਰੇ ਜੋੜੇ ਸਾਫ਼ ਕਰ ਰਹੇ, ਆਪ ਸਾਰੀ ਸੰਗਤ ਦੇ ਜੋੜੇ ਸਾਫ ਕੀਤੇ। ਸੰਗਤ ਨੇ ਭਾਈ ਗੁਰਦਾਸ ਜੀ ਨੂੰ ਪੁੱਛਿਆ, ਭਾਈ ਗੁਰਦਾਸ ਜੀ ਮੁਸਕਰਾਏ, ਕਹਿਣ ਲੱਗੇ
ਜਿਹੜੇ ਸੱਚੇ ਪਾਤਸ਼ਾਹ ਤੁਹਾਡੇ ਜੋੜੇ ਚਰਨਾਂ 'ਚੋਂ ਲੁਆ ਕੇ ਸਾਫ਼ ਕਰ ਰਹੇ ਸਨ, ਉਹੀ ਗੁਰੂ ਅਰਜਨ ਦੇਵ ਜੀ ਮਹਾਰਾਜ। ਲੀਡਰ ਤਾਂ ਅੱਜ ਡਰਦੇ ਚਾਰ ਦਿਨ ਜੋੜੇ ਝਾੜਦੇ ਆ, ਦਿਖਾਵਾ ਕਰਦੇ ਆ, ਪਰ ਮੈਂ ਕਹਿੰਦਾ ਦਿਖਾਵਾ ਵੀ ਕੀਤਾ ਫਿਰ ਵੀ ਕੁਝ ਨਾ ਕੁਝ ਪ੍ਰਾਪਤੀ ਤਾਂ ਕੀਤੀ ਨਾ, ਗੁਰੂ ਕੀ ਸੰਗਤ ਦੇ ਜੋੜੇ ਤਾਂ ਝਾੜੇ। ਨਿੰਦਿਆ ਵੀ ਨਹੀਂ ਕਰਨੀ ਚਾਹੀਦੀ ਸਾਨੂੰ, ਪੰਥ ਵਿੱਚ ਨਿੰਦਿਆ ਬਹੁਤ ਭਾਰੂ ਹੋ ਗਈ ਹੈ। ਚਲੋ ਕੋਈ ਦਿਖਾਵੇ ਦਾ ਹੀ ਕਰ ਲਿਆ, ਕਰਤਾ ਲਿਆ ਨਾ, ਮੇਰੀ ਇਹ ਬੇਨਤੀ ਹੈ, ਪਰ ਭਾਈ ਦਿਖਾਵਾ ਨਹੀਂ ਕਰਨਾ ਅਸਲੀਅਤ ਰੂਪ ਵਿੱਚ। ਜੇ ਸਦਾ ਹੀ ਪੰਥ ਦੇ ਗੁਰੂ ਦੀ ਸੰਗਤ ਦੇ ਜੋੜੇ ਝਾੜਦੇ ਰਹਿੰਦੇ ਤਾਂ ਇਹੋ ਜਿਹੇ ਦਿਨ ਕਿਉਂ ਵੇਖਣੇ ਪੈਂਦੇ। ਮਹਾਰਾਜਾ ਰਣਜੀਤ ਸਿੰਘ ਜੀ ਕਿਉਂ ਉਹਨਾਂ ਦਾ 40-45 ਸਾਲ ਰਾਜ ਰਿਹਾ ਔਰ ਹਰ ਧਰਮ ਦੇ ਲੋਕ ਉਹਨਾਂ ਦਾ ਸਨਮਾਨ ਕਰਦੇ। ਸਤਸੰਗ ਜੀ ਸੁਣਨ ਵਾਲਾ ਬਚਨ ਸੁਣਾ ਕੇ ਸਮਾਪਤੀ ਕਰਨੀ। ਮਹਾਰਾਜਾ ਰਣਜੀਤ ਸਿੰਘ ਬਿਮਾਰ ਹੋ ਗਿਆ, ਮੁਸਲਮਾਨਾਂ ਨੇ ਮਸੀਤਾਂ ਵਿੱਚ ਜਾ ਕੇ ਦੁਆ ਪ੍ਰਾਰਥਨਾ ਅਰਦਾਸਾਂ ਕੀਤੀਆਂ, ਹੇ ਖੁਦਾ ਸਾਡੇ ਦੇਸ਼ ਦਾ ਰਾਜਾ ਤੰਦਰੁਸਤ ਹੋ ਜਾਏ। ਹਿੰਦੂਆਂ ਨੇ ਮੰਦਰਾਂ 'ਚ ਜਾ ਕੇ ਮੰਤਰ ਜਪ ਕੀਤੇ, ਪ੍ਰਾਰਥਨਾ ਕੀਤੀਆਂ, ਹੇ ਭਗਵਾਨ, ਹੇ ਈਸ਼ਵਰ, ਹੇ ਵਾਹਿਗੁਰੂ, ਸਾਡਾ ਰਾਜਾ ਦੇਹ ਅਰੋਗ ਹੋ ਜਾਏ। ਸਿੱਖਾਂ ਨੇ ਬਾਣੀ ਪੜ੍ਹ ਕੇ ਅਰਦਾਸਾਂ ਕੀਤੀਆਂ, ਕਿਉਂ ਕੀਤੀਆਂ ਸਨ? ਮਹਾਰਾਜ ਰਣਜੀਤ ਸਿੰਘ ਸਿੱਖਾਂ ਦੇ ਦਿਲਾਂ 'ਤੇ ਰਾਜ ਕਰਦਾ ਸੀ, ਵੱਡਾ ਕਾਰਨ ਕੀ ਸੀ? ਜਦੋਂ ਹਰਿਮੰਦਰ ਸਾਹਿਬ ਆਉਣਾ, ਦਰਸ਼ਨ ਕਰਕੇ ਆਪਣਾ ਦਾੜਾ ਹੱਥ ਵਿੱਚ ਲੈ ਕੇ ਗ੍ਰੰਥੀ ਸਿੰਘਾਂ ਦੇ ਚਰਨ ਝਾੜਿਆ ਕਰਦਾ ਸੀ। ਕਰਦੂ ਕੋਈ ਇਹ ਸੇਵਾ? ਕਿਸੇ ਨੇ ਅੱਜ ਤੱਕ ਦਾੜੇ ਨਾਲ ਗੁਰਸਿੱਖਾਂ ਦੇ ਗ੍ਰੰਥੀ ਸਿੰਘਾਂ ਦੇ ਚਰਨ ਝਾੜੇ ਹੈ? ਜੇ ਝਾੜਨ ਸਾਡੇ ਪੰਥ ਦੇ ਲੀਡਰ ਤਾਂ ਸਾਧ ਸਿੰਘ ਜੀ ਦਿਨ ਅੱਜ ਵੇਖਣੇ ਨਾ ਪੈਂਦੇ। ਸੰਗਤ ਦੇ ਜੋੜੇ ਝਾੜਦੇ ਹੁੰਦੇ, ਨਿਮਰਤਾ ਹੁੰਦੀ ਮਨ ਵਿੱਚ, ਸੇਵਾ ਕਰਦੇ ਹੁੰਦੇ, ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਇਸ ਕਰਕੇ ਸੇਵਾ ਉਹ ਨਹੀਂ ਦਿਖਾਵੇ ਦੀ, ਸੇਵਾ ਹਿਰਦੇ 'ਚੋਂ ਕਰਨ ਦੀ ਲੋੜ ਹੈ। ਤਾਂ ਮਹਾਰਾਜ ਕਹਿੰਦੇ ਹੈ ਤਿੰਨ ਕੀ ਧੂਰ ਨਾਨਕ ਦਾਸ ਬੰਛ ਹੈ, ਉਹਨਾਂ ਦੇ ਚਰਨਾਂ ਦੀ ਮਹਾਰਾਜ ਧੂੜੀ ਮੰਗਦੇ ਹੈ। ਗੁਰੂ ਅਰਜਨ ਦੇਵ ਜੀ ਨਾਲੋਂ ਵੱਡਾ ਤਾਂ ਕੋਈ ਨਹੀਂ ਨਾ। ਜੋ ਕਰਤੱਵ ਗੁਰੂ ਨੇ ਕੀਤਾ ਸਿੱਖ ਦਾ ਫਰਜ਼ ਹੈ ਉਹ ਕਰੇ, ਉਹ ਤੇ ਕਿੰਤੂ ਨਾ ਕਰੇ। ਗੁਰੂ ਅਰਜਨ ਦੇਵ ਜੀ ਨਾਲੋਂ ਆਪਾਂ ਵੱਡੇ ਹਾਂ। ਇਸ ਕਰਕੇ ਅੱਜ ਦਾ ਸਿੱਖ ਕੀ ਕਰ ਰਿਹਾ? ਅੱਜ ਦਾ ਸਿੱਖ ਬਾਣੀ ਪੜ੍ਹਨ 'ਤੇ ਨੁਕਤਾਚੀਨੀ ਕਰ ਰਿਹਾ, ਦਸਮ ਦੀ ਬਾਣੀ 'ਤੇ ਸਵਾਲ ਖੜ੍ਹੇ ਕਰ ਰਿਹਾ, ਅੰਮ੍ਰਿਤ 'ਤੇ, ਸਰੋਵਰਾਂ 'ਤੇ। ਕਿਹੜੀ ਗੱਲ 'ਤੇ ਨਹੀਂ ਇਹਨਾਂ ਨੇ ਸ਼ੰਕਾ ਪੈਦਾ ਕੀਤੀ? ਇਹਨਾਂ ਨੂੰ ਸਿੱਖ ਖਵਾਉਣ ਦਾ ਹੱਕ ਨਹੀਂ। ਉਹ ਜੋ ਗੁਰੂ ਨੇ ਕੀਤਾ ਤੁਸੀਂ ਗੁਰੂ ਨਾਲੋਂ ਵੱਡੇ ਨਹੀਂ। ਖਾਲਸਾ ਜੀ, ਮੇਰੀ ਹੱਥ ਜੋੜ ਕੇ ਤੁਹਾਡੇ ਚਰਨਾਂ 'ਚ ਬੇਨਤੀ ਹੈ, ਜਿਹੜੇ ਨਾਸਤਿਕਤਾ ਦਾ ਪ੍ਰਚਾਰ ਕਰਦੇ ਆ ਉਹਨਾਂ ਨੂੰ ਆਪਣੇ ਪਿੰਡਾਂ ਦੇ ਨੇੜ ਦੀ ਵੀ ਨਾ ਲੰਘਣ ਦਿਆ ਕਰੋ। ਕਬੀਰ ਸਾਹਿਬ ਨੇ ਕਿਹਾ ਨਾ, ਕਬੀਰ ਸਾਗਤ ਤੇ ਸ਼ੁਕਰ ਭਲਾ ਰੱਖੇ ਆਛਾ ਗਾਓ, ਉਹ ਸਾਗਤ ਬੱਪਰਾ ਮਰ ਗਿਆ ਕੋਈ ਨਾ ਲੈ ਨਾਓ। ਸਾਗਤ ਨਾਲੋਂ ਸੂਰ ਚੰਗਾ ਸੀ ਕਹਿੰਦੇ, ਜਿਹੜਾ ਘੱਟੋ ਘੱਟ ਪਿੰਡ ਦੀਆਂ ਗਲੀਆਂ ਤਾਂ ਸਾਫ਼ ਕਰਦਾ ਸੀ ਨਾ, ਗੰਦ ਤਾਂ ਸਾਫ਼ ਕਰਦਾ ਸੀ, ਸਫਾਈ ਤਾਂ ਕਰਦਾ ਸੀ, ਹੈ ਤਾਂ ਪਸ਼ੂ ਪਰ ਉਹ ਇਹਨਾਂ ਨਾਲੋਂ ਚੰਗਾ। ਪਰ ਸਾਗਤ ਕਹਿੰਦੇ ਸੂਰ ਨਾਲੋਂ ਵੀ ਮਾੜਾ, ਜਿਹਦੇ ਮਰਨ ਤੋਂ ਬਾਅਦ ਦੁਨੀਆ ਸੁੱਖ ਮਨਾਉਂਦੀ ਹੈ ਵੀ ਇਹ ਮਰ ਗਿਆ, ਇਹਨੇ ਸਾਰੇ ਪਿੰਡ ਨੂੰ ਸੂਲ 'ਤੇ ਟੰਗਿਆ ਹੋਇਆ ਸੀ, ਉਹਦਾ ਨਾਂ ਨਹੀਂ ਕੋਈ ਲੈਂਦਾ।
ਇਹ ਸਾਖਤਾਂ ਵਾਲਾ ਪ੍ਰਚਾਰ ਕਰ ਰਹੇ ਖਾਲਸਾ ਜੀ। ਗੁਰੂ ਅਮਰਦਾਸ ਜੀ 84 ਪਾਠ ਜਪਜੀ ਸਾਹਿਬ ਦੇ ਕਰਦੇ ਆ ਰੋਜ਼। ਕਿੱਲੀ ਅੱਜ ਵੀ ਗੋਇੰਦਵਾਲ ਸਾਹਿਬ ਲੱਗੀ ਹੈ ਚੁਬਾਰਾ, ਸਭ ਨੂੰ ਫੜ ਕੇ 84 ਪਾਠ ਨਹੀਂ ਹੋ ਜਾਂਦੇ ਮਹਾਰਾਜ ਆਪਣੇ ਮੁੱਖ ਵਿੱਚ ਅੰਨ ਜਲ ਨਹੀਂ ਪਾਉਂਦੇ ਸਨ। ਸੰਤ ਬਾਬਾ ਜਰਨੈਲ ਸਿੰਘ ਜੀ 101 ਜਪਜੀ ਸਾਹਿਬ ਦਾ ਪਾਠ ਕਰਦੇ ਸਨ ਅਤੇ ਕਹਿੰਦੇ ਹੈ ਬਾਣੀ ਪੜ੍ਹਨ ਦੀ ਕੀ ਲੋੜ ਹੈ, ਕਿ ਬਾਣੀ ਪੜ੍ਹਨੀ ਤਾਂ ਮੂਰਖਾਂ ਦਾ ਕੰਮ ਹੈ, ਅਨਪੜ੍ਹਾਂ ਦਾ ਕੰਮ ਹੈ, ਬੇਸਮਝ ਲੋਕ ਹੈ। ਆਖੇ ਬਾਣੀ ਤਾਂ ਵਿਚਾਰ ਵਾਸਤੇ ਹੈ, ਪੜ੍ਹਨ ਵਾਸਤੇ ਨਹੀਂ। ਅਤੇ ਗੁਰੂ ਅਰਜਨ ਦੇਵ ਜੀ ਨੇ ਕੀ ਕਿਹਾ, ਰਸਨਾ ਜਾਪ ਜਪੋ ਬਨਵਾਰੀ, ਰਸਨਾ ਨਾਲ ਵਾਹਿਗੁਰੂ ਦਾ ਨਾਮ ਜਪੋ। ਰੇ ਜਿਹਬਾ ਕਰੋ ਸੱਤ ਖੰਡ, ਜਾਮ ਨਾ ਉਚਰਸ ਸ੍ਰੀ ਗੋਬਿੰਦ। ਮਹਾਰਾਜ ਕਹਿੰਦੇ ਉਹ ਜਵਾਨ ਦੇ ਸੱਤ ਟੁਕੜੇ ਕਰਦੀ ਏ ਜਿਹੜੀ ਜਵਾਨ ਪਰਮੇਸ਼ਰ ਦਾ ਨਾਮ ਨਹੀਂ ਲੈਂਦੀ। ਇਸ ਕਰਕੇ ਇਹਨਾਂ ਤੋਂ ਬਚੋ ਨਾਸਤਕ ਟੋਲੇ ਤੋਂ। ਮਹਾਰਾਜ ਸਾਹਿਬ ਨੇ ਜੋ ਪਿਰਤ ਪਾਈ ਹੈ, ਜੋ ਪੂਰਨੇ ਪਾਏ ਹੈ, ਸਿੱਖੋ ਉਹਦਾ ਲੜ ਨਾ ਛੱਡੋ, ਉਹਦੇ ਮਗਰ ਉਵੇਂ ਉਵੇਂ ਤੁਰੇ ਜਾਓ। ਤੁਹਾਨੂੰ ਨਰਕ ਸੁਰਗ ਦੀ ਚਿੰਤਾ ਕਰਨ ਦੀ ਕੀ ਲੋੜ ਹੈ? ਤੁਸੀਂ ਜੋ ਗੁਰੂ ਸਾਹਿਬ ਨੇ ਕਹਿ ਤਾ ਗੁਰਸਿੱਖ ਮੀਤ ਚਲੋ ਗੁਰ ਚਾਲੀ, ਤੁਸੀਂ ਉਸ ਨੂੰ ਫੋਲੋ ਕਰੋ, ਉਸ ਨੂੰ ਮੰਨੋ, ਆਪੇ ਗੁਰੂ ਜਾਣੇ, ਆਪੇ ਗੁਰੂ ਬਾਂਹ ਫੜੂ ਤੁਹਾਡੀ। ਤੁਹਾਨੂੰ ਚਿੰਤਾ ਫਿਕਰ ਟੈਨਸ਼ਨ ਲੈਣ ਦੀ ਲੋੜ ਨਹੀਂ। ਗੁਰੂ ਨੂੰ ਤੁਹਾਡੀ ਹਰ ਜੀਵਨ ਦੇ ਦੁੱਖ ਦਾ ਪਤਾ, ਪਰ ਸਿੱਖ ਗੁਰੂ ਦੇ ਹੁਕਮ ਅਨੁਸਾਰ ਚੱਲੇ, ਆਗਿਆ ਮੰਨੋ ਗੁਰੂ ਸਾਹਿਬ ਦੀ। ਜੇ ਗੁਰੂ ਸਾਹਿਬ ਨੇ ਸੇਵਾ ਕੀਤੀ ਆਪਾਂ ਕਰੀ ਜਾਓ, ਗੁਰੂ ਸਾਹਿਬ ਨੇ ਨਾਮ ਜਪਿਆ ਆਪਾਂ ਜਪੀਏ, ਗੁਰੂ ਸਾਹਿਬ ਨੇ ਸੰਗਤਾਂ ਕਰ ਕਾਇਮ ਕੀਤੀਆਂ ਤਾਂ ਆਪਾਂ ਸੰਗਤ ਵਿੱਚ ਜੁੜੇ ਰਹੀਏ, ਜੋ ਗੁਰੂ ਕਰ ਗਏ ਉਵੇਂ ਆਪਾਂ ਕਰੀ ਚੱਲੋ, ਆਪੇ ਉਧਾਰ ਸਤਿਗੁਰੂ ਕਰਨਗੇ। ਇਸ ਕਰਕੇ ਇਹਨਾਂ ਲੋਕਾਂ ਤੋਂ ਸਾਖਤਾਂ ਤੋਂ ਬਚੋ। ਮਹਾਰਾਜ ਕਹਿੰਦੇ ਤਿੰਨ ਕੀ ਧੂੜ ਨਾਨਕ ਦਾਸ ਬੰਛੈ। ਆ ਸੰਗਤ ਦੀ ਧੂੜੀ ਕਿੰਨੀ ਪਵਿੱਤਰ ਹੈ ਸਾਧ ਸੰਗਤ ਜੀ, ਸੰਗਤ ਦੀ ਧੂੜ ਜਨਮਾਂ ਜਨਮਾਂ ਦੇ ਪਾਪ ਧੋ ਦਿੰਦੀ ਹੈ। ਮਸਤਕ ਨੂੰ ਲਾਉਣ ਨਾਲ ਹੀ ਮਸਤਕ ਲੱਗਾ ਸਾਧ ਰਹਿਣ ਵਡਭਾਗ ਜਿਨ੍ਹਾਂ ਦੇ ਸਮਾਂ ਸੰਪੂਰਨ ਹੈ। ਇਸ ਕਰਕੇ ਮਹਾਰਾਜ ਕਹਿੰਦੇ ਉਹਨਾਂ ਦਾਸਾਂ ਪਿਆਰਿਆਂ ਦੀ ਧੂੜੀ ਮੰਗਦੇ ਹਾਂ ਚਰਨਾਂ ਦੀ, ਜਿਨ ਹਰ ਨਾਮ ਹਿਰਦੇ ਪਰੋਈ। ਉਹਨਾਂ ਦੇ ਹਿਰਦੇ ਵਿੱਚ ਐਨ ਜਿਵੇਂ ਧਾਗੇ ਵਿੱਚ ਮੋਤੀ ਪਰੋਏ ਹੁੰਦੇ ਆ ਨਾ, ਐਂ ਸਵਾਸਾਂ ਵਿੱਚ ਨਾਮ ਪਰੋਇਆ ਗਿਆ, ਸਵਾਸ ਸਵਾਸ ਵਾਹਿਗੁਰੂ ਦਾ ਨਾਮ ਜਪਦੇ ਹੈ। ਮਹਾਰਾਜ ਕਹਿੰਦੇ ਉਹਨਾਂ ਦੇ ਚਰਨਾਂ ਦੀ ਧੂੜੀ ਮੰਗਦੇ ਹਾਂ। ਸੰਗਤ ਜੀ ਭੁੱਲਾਂ ਚੁੱਕਾਂ ਖਿਮਾ ਕਰਨੀਆਂ, ਇਤਨੀ ਹਾਜ਼ਰੀ ਪ੍ਰਵਾਨ ਕਰਨੀ, ਸਾਰੇ ਨਗਰ ਦਾ ਰੋਮ ਰੋਮ ਕਰਕੇ ਬਹੁਤ ਬਹੁਤ ਧੰਨਵਾਦ। 6 ਜੂਨ ਨੂੰ ਦਮਦਮੀ ਟਕਸਾਲ ਦੇ ਹੈੱਡਕੁਆਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਵਿਖੇ ਮਹਾਂਪੁਰਖਾਂ ਦੇ ਸ਼ਹੀਦਾਂ ਦੇ ਜੋੜ ਮੇਲੇ 'ਤੇ ਹੁੰਮ ਹਮਾ ਕੇ ਤੁਸੀਂ ਦਰਸ਼ਨ ਜ਼ਰੂਰ ਦਿਓ, ਬੇਨਤੀ ਪ੍ਰਵਾਨ ਕਰਿਓ। ਮੈਂ ਬਹੁਤ ਹੀ ਸਨਮਾਨਯੋਗ ਸੇਵਾ ਦੇ ਪੁੰਡ ਮਹਾਨ ਪਰਉਪਕਾਰੀ ਸੰਤ ਬਾਬਾ ਘੋਲਾ ਸਿੰਘ ਜੀ, ਉਹਨਾਂ ਮਹਾਂਪੁਰਖਾਂ ਤੋਂ ਬਰੋਸਾਏ ਸਾਡੇ ਬਹੁਤ ਸਤਿਕਾਰਯੋਗ ਸੰਤ ਬਾਬਾ ਸ਼ਿੰਦਰ ਸਿੰਘ ਜੀ ਸਭਰਾਵਾਂ ਵਾਲੇ ਸਾਧ ਸਿੰਘ ਜੀ, ਸਾਡੀਆਂ ਇਹ ਟਕਸਾਲ ਦੀਆਂ ਸ਼ਿਖਾਵਾਂ ਬਾਬਾ ਸ਼ਿੰਦਰ ਸਿੰਘ ਜੀ ਨੇ ਇੰਨਾ ਪ੍ਰਵਾਹ ਚਲਾਇਆ, ਢਾਡੀ ਜਥੇ ਤਿਆਰ ਕਰ ਰਹੇ ਕੌਮ ਦੇ ਅੰਦਰ। ਟਕਸਾਲ ਵਿੱਚ ਬਹੁਤ ਘੱਟ ਢਾਡੀ ਸਿੰਘ ਤਿਆਰ ਹੋਏ, ਗਿਆਨੀ ਨਿਰਮਲ ਸਿੰਘ ਜੀ ਨੂਰ ਵਰਗੇ
ਮਹਾਂਪੁਰਖਾਂ ਦੀ ਪ੍ਰੇਰਨਾ ਨਾਲ ਢਾਡੀ ਜਥੇ ਬਣੇ, ਪਰ ਸੰਤ ਬਾਬਾ ਸ਼ਿੰਦਰ ਸਿੰਘ ਜੀ ਟਕਸਾਲ ਵਿੱਚੋਂ ਸਿੰਘਾਂ ਨੂੰ ਲਿਆ ਕੇ ਨਾਲੇ ਸਿੰਘਾਂ ਨੂੰ ਗੁਰਬਾਣੀ ਦੀ ਸ਼ੁੱਧ ਸੰਥਿਆ ਕਰਾ ਰਹੇ ਆ। ਗਿਆਨੀ ਆਤਮਾ ਸਿੰਘ ਜੀ ਵਰਗੇ ਸਿੰਘ ਇਹਨਾਂ ਦੇ ਨਾਲ ਹੈ ਔਰ ਨਾਲ ਭਚੰਗੀਆਂ ਦੇ ਢਾਡੀ ਜਥੇ ਤਿਆਰ ਕਰ ਰਹੇ ਆ। ਭਵੰਦੀ ਸਾਹਿਬ, ਬਹੁਤ ਬਾਬਾ ਜੀ ਨੇ ਢਾਡੀ ਜਥਿਆਂ ਲਈ ਮਿਹਨਤ ਕੀਤੀ ਹੈ, ਸੇਵਾਵਾਂ ਕਰਾ ਰਹੇ ਹੈ। ਸਾਡੇ ਬਹੁਤ ਸਨਮਾਨਯੋਗ ਸੰਤ ਬਾਬਾ ਮਨਜੀਤ ਸਿੰਘ ਜੀ ਨਸ਼ਹਿਰੇ ਵਾਲੇ ਬਹੁਤ ਵੱਡੀ ਅਣਥੱਕ ਘਾਲਣਾ ਜਥੇਬੰਦੀ ਦਾ ਹਮੇਸ਼ਾ ਹੀ ਹਰ ਸਮੇਂ ਡਟ ਕੇ ਸਾਥ ਦੇ ਰਹੇ ਹੈ। ਜਥੇਦਾਰ ਸੰਤ ਬਾਬਾ ਗਿਆਨ ਸਿੰਘ ਜੀ ਜੋ ਇਸ ਅਸਥਾਨ 'ਤੇ ਵੱਡੀਆਂ ਸੇਵਾਵਾਂ ਨਿਭਾ ਰਹੇ ਹੈ, ਸੰਤ ਬਾਬਾ ਸਤਨਾਮ ਸਿੰਘ ਜੀ ਬਲੀਏ ਵਾਲੇ, ਸੰਤ ਬਾਬਾ ਹਰਚਰਨ ਦਾਸ ਜੀ, ਹੋਰ ਜਿੰਨੇ ਮਹਾਂਪੁਰਖ, ਜਥੇਦਾਰ ਭਾਈ ਸੁਖਦੇਵ ਸਿੰਘ ਜੀ, ਇਸੇ ਤਰ੍ਹਾਂ ਜਥੇਦਾਰ ਭਾਈ ਚਮਕੌਰ ਸਿੰਘ ਜੀ ਔਰ ਸਤਿਕਾਰਯੋਗ ਗਿਆਨੀ ਹੀਰਾ ਸਿੰਘ ਜੀ ਔਰ ਉਹਨਾਂ ਦੇ ਫਰਜੰਦ ਭਾਈ ਪਰਮਜੀਤ ਸਿੰਘ ਜੀ, ਸਾਧ ਸੰਗਤ ਜੀ, ਜੋ ਲਾਈਵ ਦੀ ਸੇਵਾ ਹੁਣ ਸਾਰਾ ਅਪ੍ਰੈਲ ਮਈ ਦਾ ਮਹੀਨਾ ਇਹਨਾਂ ਨੇ ਜੋ ਸ਼ਹੀਦੀ ਸਮਾਗਮ ਆਰੰਭ ਹੋਣੇ ਹੈ, ਭਾਈ ਪਰਮਜੀਤ ਸਿੰਘ ਜੀ ਨੇ ਸਾਰੇ ਲਾਈਵ ਦੀ ਸ਼ਹੀਦੀ ਸਮਾਗਮਾਂ ਦੀ ਸੇਵਾ ਕਰਨਾ। ਜੇ ਭਾਈ ਗਿਆਨੀ ਹੀਰਾ ਸਿੰਘ ਜੀ ਨੇ ਇਹਨਾਂ ਨੂੰ ਮਾਣ ਹੈ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜੀ ਦੇ ਵਿਦਿਆਰਥੀ ਹੋਣ ਦਾ, ਲੰਮਾ ਸਮਾਂ ਮਹਾਂਪੁਰਖਾਂ ਦੀ ਸੰਗਤ ਕੀਤੀ, ਤਾਂ ਆਪਣੇ ਇਸ ਪੁੱਤਰ ਨੂੰ ਵੀ ਜਥੇਬੰਦੀ ਦੀ ਸੇਵਾ ਵਿੱਚ ਲਾਇਆ। ਸੋ ਮੈਂ ਇਹਨਾਂ ਦਾ ਸਾਰਿਆਂ ਦਾ ਰੋਮ ਰੋਮ ਕਰਕੇ ਧੰਨਵਾਦ ਕਰਦਾ। ਆਓ ਭਾਈ ਜਿਨ੍ਹਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਮਨ ਬਣਾਓ, ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਨਸ਼ਿਆਂ ਦਾ ਤਿਆਗ ਕਰੋ, ਸਾਬਤ ਸੂਰਤ ਕੇਸ ਰੱਖੋ, ਧੰਨ ਗੁਰੂ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੋ। ਇੱਕ ਖਾਸ ਬੇਨਤੀ ਹੈ ਕਿ ਬੱਚਿਆਂ ਦੇ ਕੇਸ ਨਹੀਂ ਭਾਈ ਕਟਾਉਣੇ ਕਦੇ ਭੁੱਲ ਕੇ ਵੀ। ਜੇ ਤੁਸੀਂ ਬੱਚਿਆਂ ਦੇ ਕੇਸ ਕਟਾਉਣੇ ਹੋ ਨਾ, ਤਾਂ ਫਿਰ ਵਜੀਦੇ ਨਾਲੋਂ ਘੱਟ ਤੁਹਾਨੂੰ ਪਾਪ ਨਹੀਂ ਲੱਗਣਾ। ਬੱਚਿਆਂ ਦੇ ਕੇਸਾਂ ਦਾ ਕਤਲ ਨਹੀਂ ਕਰਨਾ ਕਦੇ ਭੁੱਲ ਕੇ ਵੀ। ਇਹ ਬੇਨਤੀਆਂ ਪ੍ਰਵਾਨ ਕਰਨੀਆਂ ਸਾਰੀ ਸੰਗਤ ਨੇ। ਸਾਰੀ ਸੰਗਤ ਦਾ ਹਾਰਦਿਕ ਤੌਰ 'ਤੇ ਰੋਮ ਰੋਮ ਕਰਕੇ ਬਹੁਤ ਬਹੁਤ ਧੰਨਵਾਦ। ਹੁਣ ਪੰਥ ਦਾ ਬਹੁਤ ਹੀ ਪ੍ਰਸਿੱਧ ਢਾਡੀ ਜਥਾ ਗਿਆਨੀ ਤਰਲੋਚਨ ਸਿੰਘ ਜੀ ਭੁਮਾਦੀ, ਉਹਨਾਂ ਨੇ ਦਰਸ਼ਨ ਕਰਨੇ ਹੈ। ਮਧੁਰੇ ਨਗਰ ਤੋਂ ਸਰਪੰਚ ਸਰਦਾਰ ਅਮਰ ਸਿੰਘ ਜੀ ਫਿਰੋਜ਼ਪੁਰ ਕੋਲੋਂ ਆਏ, ਹੋਰ ਵੀ ਸੰਗਤਾਂ ਪਹੁੰਚੀਆਂ, ਸਭ ਦਾ ਹੀ ਧੰਨਵਾਦ। ਭੁੱਲਾਂ ਚੁੱਕਾਂ ਖਿਮਾ ਕਰਨੀਆਂ, ਸਾਧ ਸੰਗ ਪ੍ਰਾਪਤ ਤਿੰਨ ਭੇਟ ਦੁਰਮਤ ਖੋਈ, ਤਿੰਨ ਕੀ ਧੂਰ ਨਾਨਕ ਦਾਸ ਬਾਛੈ, ਜਿਨ ਹਰ ਨਾਮ ਹਿਰਦੈ ਪਰੋਈ। ਵਾਹਿਗੁਰੂ ਜੀ ਕਾ ਖਾਲਸਾ।